जस टीवी देख रहे हो तुसीं, मैं केपी सिंह तुहाडा स्वागत करदा। साका नीला तारा इतिहास के पन्नों के विच दर्ज इहो साका हैगा जिसनूं सिख कौम कदे भुल नहीं सकती। अमृतसर दे विच साका नीला तारा दी बरसी समागम हर साल की तरह इस साल भी होए, शहीदां नूं श्रद्धांजलि दित्ती गई ते हर साल की तरह इत्थे भी नारे लगे, तलवारां लहराईआं गईआं। इंसाफ की डिमांड की जा रही है, इंसाफ की मांग की जा रही है। 35 साल बाद भी इंसाफ क्यों नहीं मिलिया, ये मूल सवाल है क्या? पर नारियां ते तलवारां नाल मिलेगा की? अज बहस इसलिए कर रहे हैं, ऑपरेशन ब्लू स्टार से बहस कर रहे हैं। साका नीला तारा की 35वीं बरसी मौके श्री दरबार साहब शहीदों को श्रद्धांजलि दी गई है। श्री अकाल तख्त साहब के कार्यकारी जथेदार यानी हरप्रीत सिंह ने कौम के नाम संदेश दिता, सिख कौम में पाठ पाने वाले चेतावनी दी है तो कौम को एकजुट होने का सुनेहा दिता। अमृतसर साका नीला तारा की 35वीं बरसी मौके समागम होया तो मुड़ तनाव होया। श्री दरबार साहब खालसा पक्की लगे नारे लगाए गए तो तलवारा लहराईया गई। एस डी पी सी टास्क फोर्स ने खालसा ने हिमायतियों का टकराव होया। लुधियाना से जलंधर भी साका नीला तारा की बरसी मौके तनाव दी खबर सामने आई। सुखबीर सिंह बादल ने गृहमंत्री अमित शाह आके साका नीला तारा न संबंधित जोड़े मुद्दे आ कौम से वो रखे आ, सिख इतिहास में जुड़े दस्तावेजा सने पीड़ित परिवारों की मांग की गई है। जो उस वे फौज जिन्होंने छड़ी से उन्होंने पेंशन बहाली की मांग की गई है भी उन्होंने पेंशन दी जाए। तस्वीर तीन तुम दिखाने इन तस्वीरों के अज इस बहस के सारे बिंदु छुपे हुए हैं। नारे तो तलवारा लहराई पहली तस्वीर तुम देख रहे हो, विचली तस्वीर है कौम के नाम संदेश दिता जा रहा है श्री अकाल तख्त साहब के कार्यकारी जथेदार ज्ञानी हरप्रीत सिंह वालों। तो तीजी तस्वीर है टास्क फोर्स न टकरा, तो उस टकरा के विचाले राह की खबर यह है कि सब कुछ जोड़ा आराम नाल है जोड़ा वो मका लिया गया, ये एक राहत की खबर है कि है। इस तो पहला तीन चार साल पहला जो टकरा होया सीगा उदों खून भी बहाया गया सीगा, तो ये बहुत दुखदाई खबर होंगे जो यह तस्वीर सानू दिखाउणियां पैंदियां। इस मौके श्री खालसा साहब के जथेदार ने की किया, सियासत ने की किया, पहला सुन लिया। हमला नहीं होना चाहिए था जो उन्होंने किया, एक धार्मिक साड़ी सिख कौम की जो सब तो पवित्र स्थान से टैंकों तोपा ना गांधी परिवार ने हमला किया, तो मैं एक गल देखी है वह हुण भी कर रहे हैं। कोई ना कोई चीज़ा लेके पहले हमला किया, 84 के अंदर कतलेआम किए, हुण भी वो ताकत ना लग के कौम को कमजोर करने की कोशिश इन्हों की सदा चलती रहती है। So what are you demanding? Are you demanding any action against them? Are you demanding a committee against them? Hale, we are not, we not thought of anything, but we shortly a party will. इस शहीदी दिहाड़े मौके समूह नानक ने नाम लेवा संगतां नूं यह अपील है कि वह अपने धार्मिक सिद्धांतों संस्थावां अते कौमी मुद्दे नाल संबंधित मसलों नाल नजिठण लई मिल बैठण वाली परंपरा नूं मजबूत करन, जो अज दे समें दी वड्डी लोड़ है। सिख संस्थावां नूं अंदरों ते बाहरों ढा लाउण वालियां ताकतां नूं ताड़ना की जाती है कि वह अपनियां हद्दां दी उलंघना ना करन। अजिहियां ताकतां नूं सिख कौम वल्लों हद्दां उत्ते रोकणा वी आउंदा है। केंद्र अते पंजाब पद्धर दीआं कुझ अजिहियां ही ताकतां लगातार कोशिश करदीआं रहिंदीआं हन कि वह सिखां दे धार्मिक समाजिक मामलिआं विच दखल अंदाजी करके पंजाब दे माहौल दे विच बेलोड़ी भड़काहट पैदा करन। वाजपेई जी ने आके नानावती कमीशन बिठाई जहां हकीकत सारी दर्ज की गई, जिस करके आज 84 के कत्लेआम के लिए इंसाफ मिल रहा है। ऐसे ही आज हमारी सरकार एक कमीशन बिठाए जो ये सारे कागजों में दस्तावेजों में जाके ये बताए कि ये ऑपरेशन ब्लू स्टार हुआ क्यों, क्योंकि ये ऑपरेशन ब्लू स्टार के बाद पंजाब में ऐसा काला दौर आया जहां पूरी जवानी खत्म हो गई, वो राज्य खत्म हो गया, उसके बाद 84 के कत्लेआम हुए। तो हम जानना चाहते हैं कि किया ये सिर्फ एक इलेक्शन जीतने के लिए, ये कांग्रेस पार्टी की तरफ से एक ये पूरी सोची समझी एक रणनीति बनाई गई। इस डिबेट के वड्डा सवाल एक पूछा जाएगा, वड्डा सवाल यह पूछा जाएगा साका नीला तारा के 35 साल बाद भी सिखा इंसाफ क्यों नहीं मिले। इस सवाल से बहस होगी, पैनल साडा मौजूद है, उन्हें तारुफ करा रहे हैं डॉक्टर गुरदर्शन सिंह ढिल्लों सिख बुद्धिजीवी तौर पर साडा मौजूद रहेंगे। ढिल्लों साहब तुहाडा बहुत स्वागत है। चंचा मनोहर सिंह सीनियर पत्रकार ने, चंचा मनोहर सिंह जी तुहाडा बहुत स्वागत है। बड़ा लंबा तजर्बा है इन्हों का मनोहर सिंह जी का। चरजीत सिंह बराड़ श्रोमणी अकाल का बुला रहे हैं, बराड़ साहब तुहाडा बहुत स्वागत है। कुशलपाल सिंह मान श्रोमणी अकाल अमृतसर से बुला रहे हैं, मान साहब तुहाडा बहुत स्वागत है। सब तो पहला सवाल मान साहब तुहानू करना चाहूँगा, मान साहब नारे तो तलवारा ना मिलेगा कि? नारे तो तलवारा ना मिलेगा कि यह सिंबोलिक जरा तलवार है, ये सिखा की सिंबोलिक वो हैगा या सिंबल, किसी न कोई तलवार मारदा तो नहीं। प्रॉब्लम इतने ये है कि जदों संगत कट्ठी होंदी है, टास्क फोर्स है जिहड़ी, तुसीं पिछले किन्ने सालों का पिछोकड़ ला लो, कोई आपस जिहड़ी संगत है वह तो नहीं लड़ती, हमेशा टास्क फोर्स उन्हां नाल लड़ती है। की लोड है टास्क फोर्स नूं संगत ना भिड़न दी, मैनूं ए नहीं समझ आई है। मान साहब एक चीज मैं तुहानूं जरूर समझ चाहुंदा, मैं बहुत संजीदा चर्चा चाहुंदा तुहाडे तों। मान साहब
ਇਹ ਜ਼ਰੂਰੀ ਹੈ ਕਿ ਉੱਥੇ ਟਕਰਾਅ ਦੇ ਹਾਲਾਤ ਪੈਦਾ ਕੀਤੇ ਜਾਣ? ਕੀ ਹਾਲਾਤ? ਮੇਰਾ ਸਵਾਲ ਅੱਜ ਸਾਰਿਆਂ ਨੂੰ ਇਹ ਹੈ ਵੀ ਕਿਹੜੇ ਹਾਲਾਤ ਉੱਥੇ ਪੈਦਾ ਹੋਏ ਜੇ ਉੱਥੇ ਸੰਗਤ ਇਕੱਠੀ ਹੋਈ ਹੈ, ਅਰਦਾਸ ਹੋਈ ਹੈ? ਪਿਛਲੀ ਵਾਰੀ ਮੈਂ ਬਿਲਕੁਲ ਉੱਥੇ ਸੀਗਾ, ਅੱਜ ਮੈਂ ਨਹੀਂ ਗਿਆ। ਮੈਨੂੰ ਇਹ ਦੱਸੋ ਵੀ ਕਿਹੜੇ ਹਾਲਾਤ ਪੈਦਾ ਹੁੰਦੇ ਨੇ, ਉਹ ਹਾਲਾਤਾਂ ਨੂੰ ਡਿਫਾਈਨ ਤਾਂ ਕਰ ਦਿਓ ਨਾ। ਠੀਕ ਹੈ ਬਰਾੜ ਸਾਹਿਬ, ਇਹਨਾਂ 'ਤੇ ਕੋਈ ਕਮੈਂਟ ਕਰਨਾ ਚਾਹੋਗੇ? ਦੇਖੋ, ਵੈਸੇ ਤਾਂ ਚੰਗੀ ਗੱਲ ਸੀ ਕਿ ਅੱਜ ਦੀ ਡਿਬੇਟ 'ਚ ਕੋਈ SGPC ਦਾ ਨੁਮਾਇੰਦਾ ਹੁੰਦਾ, ਮੌਕੇ ਦੀ ਜਾਣਕਾਰੀ ਜਿਹੜੀ ਸਾਰੀ ਸਹੀ ਦੱਸ ਸਕਦਾ। ਸਭ ਤੋਂ ਪਹਿਲਾਂ ਤਾਂ ਐਡਾ ਵੱਡਾ ਦੁਖਾਂਤ ਜਿਹੜਾ ਵਾਪਰਿਆ, ਇਹਦੇ ਲਈ ਸਿੱਖ ਕੌਮ ਲਈ ਬੜਾ ਅੱਜ ਦਾ ਇਹ ਮੈਂ ਕਹੂੰਗਾ ਕਿ ਦੁੱਖ ਭਰਿਆ ਦੇਣਾ ਹੈ। ਪਿਛਲੇ 5-6 ਦਿਨ ਜਿਹੜੇ 1 ਜੂਨ ਤੋਂ ਲੈ ਕੇ 6 ਜੂਨ ਤੱਕ ਦੇ ਸਿੱਖਾਂ ਲਈ ਬੜੇ ਬਦਕਿਸਮਤੀ ਵਾਲੇ ਦਿਨ ਰਹੇ ਹੈ ਕਿ ਸਾਡਾ ਸਭ ਤੋਂ ਜਿਹੜੀ ਵੱਡੀ ਸੰਸਥਾ ਜਿਹੜੀ ਉਹਨੂੰ ਢਾਹ ਢੇਰੀ ਜਿਹੜਾ ਸੀਗਾ ਉਹ ਮੌਕੇ ਦੀ ਭਾਰਤ ਸਰਕਾਰ ਕਾਂਗਰਸ ਪਾਰਟੀ ਦੀ ਸਰਕਾਰ ਨੇ ਕੀਤੀ ਸੀ। ਤੁਸੀਂ ਸਵਾਲ ਮੈਨੂੰ ਕੀਤਾ ਕਿ ਅੱਜ ਦੇ ਟਕਰਾਅ ਵਾਲੀ ਗੱਲ, ਮੈਨੂੰ ਇੱਕ ਗੱਲ ਲੱਗਦੀ ਹੈ ਕਿ ਉੱਥੇ ਜਦੋਂ ਗੁਰੂ ਮਹਾਰਾਜ ਦੇ ਪਾਠ ਦਾ ਭੋਗ ਪੈਂਦਾ, ਉਸ ਤੋਂ ਬਾਅਦ ਅਰਦਾਸ ਹੁੰਦੀ ਹੈ, ਅਰਦਾਸ ਤੋਂ ਬਾਅਦ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਜਦੋਂ ਆਪਦਾ ਸੰਦੇਸ਼ ਪੜ੍ਹਦੇ ਹੈ, ਉਸ ਵੇਲੇ ਜਿਹੜੀਆਂ ਵੱਖ ਵੱਖ ਜਥੇਬੰਦੀਆਂ ਆਪਣੇ ਆਪ ਨੂੰ ਸਿੱਖ ਜਥੇਬੰਦੀਆਂ ਕਹਾਉਂਦੀਆਂ, ਪਰ ਮੈਂ ਕਹੂੰਗਾ ਜੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਸਾਹਮਣੇ ਇਹੋ ਜਿਹਾ ਕੁਛ ਕਰਨਾ, ਉਹਨਾਂ ਨੂੰ ਅਖੌਤੀ ਸ਼ਬਦ ਨਾਲ ਮੈਂ ਪੁਕਾਰੂੰਗਾ। ਅਤੇ ਉਹ ਕਿਉਂ ਨੰਗੀਆਂ ਤਲਵਾਰਾਂ ਲਹਿਰਾਉਂਦੀਆਂ, ਕਿਉਂ ਉਹਨਾਂ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਕਰਦੀਆਂ ਹੈ? ਅਗਰ ਉਹਨਾਂ ਦੇ ਨਾਲ ਕੋਈ ਵਿਚਾਰਾਂ ਦਾ ਮਤਭੇਦ ਹੋ ਸਕਦਾ ਹੈ ਤਾਂ ਉਹ ਗੱਲ ਕੋਈ ਬਾਹਰ ਕੀਤੀ ਜਾ ਸਕਦੀ ਹੈ, ਕਿਸੇ ਮੌਕੇ 'ਤੇ ਕੀਤੀ ਜਾ ਸਕਦੀ ਹੈ। ਜਿਹੜਾ ਐਡਾ ਇਹੋ ਜਿਹਾ ਸਾਡਾ ਹਲੀਮੀ ਵਾਲਾ ਅਤੇ ਇਤਿਹਾਸਿਕ ਰਾਇ ਰਵੀਤਾਂ ਨੂੰ ਜਿਹੜਾ ਤੋੜਨ ਵਾਲੀਆਂ ਗੱਲਾਂ ਜਦੋਂ ਅਸੀਂ ਤਲਵਾਰਾਂ ਨਾਲ ਕਰਦੇ ਹਾਂ ਤਾਂ ਮੇਰਾ ਖਿਆਲ ਹੈ ਕਿ SGPC ਦੀ ਟਾਸਕ ਫੋਰਸ ਵੀ ਉਹਦਾ ਜਵਾਬ ਦਿੰਦੀ ਹੋਣੀ ਹੈ। ਪਰ ਬਦਕਿਸਮਤੀ ਹੈ ਸਾਡੀ ਕੌਮ ਦੀ, ਮੈਂ ਤਾਂ ਇਹ ਗੱਲ ਕਹੂੰਗਾ ਕਿ ਜਿਹੜਾ ਸਾਡੇ ਐਡੇ ਪਵਿੱਤਰ ਸਥਾਨ 'ਤੇ ਜੇ ਕੋਈ ਧੱਕਾ ਮੁੱਕੀ ਜਾਂ ਕੋਈ ਤਲਵਾਰਾਂ ਨਿਕਲੀਆਂ ਕਿਸੇ ਪਾਸਿਓਂ ਵੀ ਹੁੰਦੀਆਂ ਹੋਣ, ਜੇ ਕੋਈ SGPC ਦਾ ਨੁਮਾਇੰਦਾ ਵੀ ਜ਼ਿੰਮੇਵਾਰ ਹੈ ਤਾਂ ਉਹ ਵੀ ਬਹੁਤ ਮਾੜੀ ਗੱਲ ਹੈ। ਪਰ ਜੇ ਬਾਕੀ ਜਥੇਬੰਦੀਆਂ ਕੋਈ ਗਲਤ ਕਰਦੀਆਂ ਤਾਂ ਉਹ ਵੀ ਬਹੁਤ ਮਾੜੀ ਗੱਲ ਹੈ। ਇਹੋ ਜਿਹੇ ਪਵਿੱਤਰ ਸਥਾਨ 'ਤੇ ਇਹੋ ਜਿਹਾ ਕੁਛ ਇੱਕ ਮਿੰਟ ਦੇ ਦਿਓ ਬਸ। ਪਹਿਲੀ ਗੱਲ ਤਾਂ ਇਹ ਹੈ ਵੀ 2-3 ਵਾਰ ਮੈਂ ਆਪ ਖੁਦ ਸ਼ਮੂਲੀਅਤ ਹੋਈ ਹੈ, ਜਦੋਂ ਵੀ ਜਥੇਦਾਰ ਸਾਹਿਬ ਨੇ ਪੜ੍ਹਿਆ ਹੈ ਉਹਨਾਂ ਨੂੰ ਕਿਸੇ ਨੇ ਰੋਕਿਆ ਨਹੀਂ। ਜਦੋਂ ਬਾਕੀ ਜਿਹੜੀ ਮਾਈਕ ਖੋਇਆ ਗਿਆ ਸੀਗਾ, ਤੁਹਾਨੂੰ ਯਾਦ ਹੋਵੇ ਤਾਂ ਇੱਕ ਵਾਰੀ ਮਾਈਕ ਵੀ ਖੋਇਆ ਗਿਆ ਸੀ। ਬੜਾ ਕੁਛ ਹੁੰਦਾ ਜੀ, ਮਾਈਕ ਖੋਇਆ ਗਿਆ ਸੀ। ਅੱਜ ਵੀ ਇਹਨਾਂ ਨੂੰ ਪੁੱਛ ਲਓ ਵੀ ਫਿਰ ਕਿਉਂ ਰੌਲਾ ਪਿਆ ਤੇ ਕਿਹੜੀ ਗੱਲ ਤੋਂ ਪਿਆ ਚਲਾਇਆ ਦੱਸ ਦਿਓ। ਨਹੀਂ ਨਹੀਂ, ਮੈਂ ਤਾਂ ਤੁਹਾਨੂੰ ਪੁੱਛਣਾ, ਇੱਕ ਮਿੰਟ ਮੈਨੂੰ ਗੱਲ ਪੂਰੀ ਕਰ ਲੈਂਦੇ ਹੋ। ਜਿਹੜੀ ਸੰਗਤ ਖਾਲਸਾ ਪੰਥ ਵਿੱਚ ਸੰਗਤ ਸਭ ਤੋਂ ਉੱਤਮ ਹੈ। ਜੇ ਪੰਥ ਦੀਆਂ ਕੋਈ ਜਥੇਬੰਦੀਆਂ ਨੁਮਾਇੰਦਾ ਜਥੇਬੰਦੀਆਂ ਉੱਥੇ ਆਉਂਦੀਆਂ ਨੇ, ਉਹਨਾਂ ਨੂੰ ਉੱਥੋਂ ਜੇ ਕੋਈ ਗੱਲ ਕਰਨਾ ਚਾਹੁੰਦਾ ਸੰਗਤ ਨਾਲ ਕਿਉਂ ਰੋਕਿਆ ਜਾਂਦਾ? ਮੈਨੂੰ ਮਤਲਬ ਉਸ ਗੱਲ ਤੋਂ ਇਹ ਤਾਂ ਨਹੀਂ ਵੀ ਅਕਾਲ ਤਖ਼ਤ ਸਾਹਿਬ ਦੇ ਅੰਦਰੋਂ ਬੋਲਦੇ ਨੇ, ਜੇ ਥੱਲੇ ਆ ਕੇ ਪੌੜੀਆਂ 'ਚ ਖੜ ਕੇ ਗੱਲ ਕਰਦੇ ਨੇ, ਉਹਨਾਂ ਨੂੰ ਗੱਲ ਕਰਨ ਤੋਂ ਟਾਸਕ ਫੋਰਸ ਰੋਕ ਨਹੀਂ, ਇੱਥੇ ਆਉਂਦਾ ਝਗੜਾ। ਪੰਜਾਬ ਦਾ ਇਤਿਹਾਸ ਹੈ, ਮੇਲੇ ਕਿੱਥੇ ਲੱਗਦੇ ਨੇ? ਸ਼ਹੀਦਾਂ ਦੇ ਦਿਵਸਾਂ ਦੇ ਮੇਲੇ ਲੱਗਦੇ ਨੇ। ਇਹ ਸਾਡੇ ਸ਼ਹੀਦ ਨੇ, ਸਾਡੀ ਸ਼ਹਾਦਤ, ਸਾਡਾ ਇਤਿਹਾਸ। ਸਾਨੂੰ ਇਹ ਨਾ ਕਹੋ ਵੀ ਆਪਦੇ ਸ਼ਹੀਦਾਂ ਨੂੰ ਯਾਦ ਨਾ ਕਰੋ, ਆਪਦਾ ਇਤਿਹਾਸ ਭੁੱਲ ਜਾਓ। ਬਹੁਤ ਕੋਸ਼ਿਸ਼ ਹੋ ਰਹੀ ਹੈ ਇਤਿਹਾਸ। ਮੈਂ ਇੱਕ ਬੇਨਤੀ ਕਰਦੇ ਹਾਂ, ਪਹਿਲੀ ਗੱਲ ਤਾਂ ਇਹ ਇਹਨਾਂ ਦਾ ਸਟੈਂਡ ਗਲਤ ਹੈ। ਸ਼ਹੀਦਾਂ ਨੂੰ ਕੋਈ ਭੁਲਾਇਆ ਨਹੀਂ ਜਾ ਰਿਹਾ, ਉੱਥੇ ਸ਼ਹੀਦਾਂ ਦੀ ਯਾਦਗਾਰ ਵੀ ਪੱਕੇ ਤੌਰ 'ਤੇ ਬਣ ਗਈ ਹੈ, ਇੱਕ ਗੱਲ। ਦੂਜੀ ਮੈਂ ਬੇਨਤੀ ਕਰਦੇ ਹਾਂ, ਜੇ ਤਾਂ ਇਹ ਹੋਵੇ ਵੀ ਇੱਕ ਪਾਰਟੀ ਦਾ ਨੁਮਾਇੰਦਾ ਉੱਥੇ ਕੋਈ ਬੋਲ ਰਿਹਾ ਅਤੇ ਇਹਨਾਂ ਦੇ ਨੂੰ ਕੋਈ ਨਾਮ ਬੋਲਣ ਦਿੰਦਾ ਹੋਵੇ ਤਾਂ ਇਹ ਇਸ ਕਿਸਮ ਦਾ ਰੌਲਾ ਪਾਉਣ? ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਿਰਫ ਅਤੇ ਸਿਰਫ ਸੰਬੋਧਨ ਕਰਦੇ ਆ, ਉਹਨਾਂ ਵਾਲੀ ਜਗ੍ਹਾ 'ਤੇ ਜਾ ਕੇ ਹੋਰ ਕੋਈ ਬੰਦਾ ਕਿਵੇਂ ਸੰਬੋਧਨ ਕਰ ਸਕਦਾ? ਇੱਕ ਦੂਜੀ ਗੱਲ, ਜੇ ਪੌੜੀਆਂ 'ਚ ਵੀ ਖੜ ਕੇ ਸੰਬੋਧਨ ਕਰਨਾ ਚਾਹੁੰਦੇ ਆ ਉੱਥੇ, ਐਂ ਤਾਂ ਫਿਰ ਪੋਲੀਟੀਕਲ ਪਾਰਟੀਆਂ ਕੱਲ੍ਹ ਨੂੰ ਜਾ ਕੇ ਕਾਂਗਰਸ ਵੀ ਕਹਿ ਦੂ ਵੀ ਅਸੀਂ ਸੰਬੋਧਨ ਕਰਨਾ। ਇਸ ਕਰਕੇ ਮੇਰੀ ਬੇਨਤੀ, ਮੈਨੂੰ ਪੂਰੀ ਗੱਲ ਕਰ ਲੈਣੀ, ਇਸ ਕਰਕੇ ਮੇਰੀ ਹੱਥ ਜੋੜ ਕੇ ਮੇਰੀ ਬੇਨਤੀ ਹੈ ਕਿ ਘੱਟੋ ਘੱਟ ਜਿਹੜੇ ਸਾਡੇ ਐਸੇ ਸੰਜੀਦਾ ਦਿਨ ਨੇ, ਘੱਟੋ ਘੱਟ ਸਾਨੂੰ ਉੱਥੇ ਜਾ ਕੇ ਨਿਮਰਤਾ ਸਹਿਤ ਜੋ ਜਿੱਥੇ ਵੀ ਭਾਗ ਲੈਣਾ, ਕਿਸੇ ਨੇ ਰੋਕਿਆ ਥੋੜੀ ਹੈ, ਚਾਰ ਦਰਵਾਜ਼ੇ ਨੇ ਗੁਰੂ ਸਾਹਿਬ ਦੇ, ਜਿੱਥੋਂ ਦੀ ਮਰਜ਼ੀ ਜਾਵੇ ਕੋਈ, ਮੈਂ ਛੋਟਾ ਬ੍ਰੇਕ ਲਵਾਂਗਾ ਮਾਮਾਨ ਸਾਹਿਬ, ਇੱਕ ਛੋਟਾ ਬ੍ਰੇਕ, ਜਦੋਂ ਡਿਸਟਰਬ ਕਰਦੇ ਹਾਂ ਮੇਰਾ ਪੂਰਾ ਟਾਈਮ ਦੇਣਾ ਸਾਡਾ ਕੌਣ ਦਾ ਆਪਣਾ, ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਅਸਲ ਵਿੱਚ ਸਾਕਾ ਨੀਲਾ ਤਰ੍ਹਾਂ ਦੀ ਬਰਸੀ ਮੌਕੇ ਹੋਣਾ ਕੀ ਚਾਹੀਦਾ ਤੇ ਉਹ ਕੀ ਰਿਹਾ ਹੈਗਾ, ਸਵਾਲ ਬੜੇ ਮਹੱਤਵਪੂਰਨ ਹੈਗੇ ਆ। ਜੇ ਇਸ ਡਿਬੇਟ ਨੂੰ ਸਿਰਫ ਇੱਥੋਂ ਤੱਕ ਸੀਮਤ ਰੱਖਿਆ ਜਾਵੇਗਾ ਕਿ ਟਕਰਾਅ ਹੋ ਰਿਹਾ ਤਾਂ ਸ਼ਾਇਦ ਇਨਸਾਫ ਲਈ ਹੋਰ ਇੰਤਜ਼ਾਰ ਕਰਨਾ ਪਵੇਗਾ। ਇਨਸਾਫ ਲਈ ਕੀ ਕਰਨਾ ਚਾਹੀਦਾ? ਇਸ ਲਈ ਕੌਮ ਨੂੰ ਇਕਜੁੱਟ ਹੋਣ ਦਾ ਸੁਨੇਹਾ ਵਾਰ ਵਾਰ ਦਿੱਤਾ ਜਾਂਦਾ ਹੈ। ਸਵਾਲ ਇੱਥੇ ਆ ਕੇ ਰੁਕਦਾ ਹੈਗਾ, ਕੌਮ ਇਕਜੁੱਟ ਕਿਉਂ ਨਹੀਂ ਹੋ ਰਹੀ? ਬ੍ਰੇਕ ਤੋਂ ਵਾਪਸ ਆ ਕੇ ਸਵਾਲ ਪੁੱਛੂਗਾ ਜ਼ਰੂਰ। ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਸਾਕਾ ਨੀਲਾ ਤਾਰਾ ਦੇ 35 ਸਾਲ ਬਾਅਦ ਵੀ ਸਿੱਖਾਂ ਨੂੰ ਇਨਸਾਫ ਕਿਉਂ ਨਹੀਂ ਮਿਲਿਆ? ਚੰਚ ਮਨੋਹਰ ਸਿੰਘ ਜੀ, ਮੈਂ ਇਸ ਡਿਬੇਟ ਵਿੱਚ ਤੁਹਾਨੂੰ ਵੀ ਸ਼ਾਮਿਲ ਕਰਨਾ ਚਾਹੁੰਦਾ। ਚੰਚ ਮਨੋਹਰ ਸਿੰਘ ਜੀ,
35 साल बाद भी सिखां नूं इंसाफ क्यों नहीं मिलिया, ये मंग है जिहड़ी, ये सवाल है जिहड़ा कौम के हिरदियां दे विच गूंज रहा है। सवाल यह हैगा जदों जथेदार साहब ये वार वार अपील कर कौम दे नाल संदेश दिंदे होए कि कौम नूं एकजुट होना चाहिए, इहदा मतलब इसे करके इंसाफ नहीं मिलता पाया। देखो कौम का एकजुट होना या ना होना तो कोई बहुती मैटर नहीं करती गल, नंबर वन। नंबर टू ये भी नहीं मैटर करता भी अकाल तख्त का जथेदार की कह रहा, उहदे कुछ कारण, क्योंकि असी पिछले कई सालों तो देखी जा रहे हैं कि जिहड़े अकाल तख्त के जथेदार हैं उन्हां दा रुतबा जिहड़ा दिन ब दिन सिख कौम विच हेठां नूं जा रहा, उन्हां दा उन्ना सत्कार नहीं रह रहा, हर कोई उन्हां दे मूँह ते बोलन लग गया। सो मैं गल 1984 तो ऑपरेशन ब्लू स्टार वाले गल ही करदा, ठीक है। सरदार कृपाल सिंह जी जथेदार नूं टीवी ते पेश कीता गया, वो कहिंदे कोठा साहब ठीक ठाक है। मैनूं दसो कि वह सब तो लंबा समा जथेदार रहे ते उन्हां दे मूँह ये सुनना, जा तो वह मौत तो डरते सी, जा जेलां तो डरते सी, कादे तो डर गए, उन्हां नूं एक कहना ही नहीं सी चाहिदा भी कोठा साहब ठीक ठाक है, जदों उहदियां पिक्चरां आईयां तो अकाल तख्त की हालत की सी। सो जथेदार दा उस दिन तो ही शुरू हो गया। हुण जथेदार दा पहले देखो सिरसे वाला बाबा पेश होया, सियासी हुक्म नाल उहनूं कर दिता कि भी कौम चों छेक दिता। पहले तो सिख हैगा कि नहीं हैगा, जे उस पहले तो ये डिफाइन करो सिख हैगा कि नहीं हैगा, वो सिक्खी का प्रचार तो करता ही नहीं, सिख है नहीं, दाढ़ी रखी है जा सिर दे वाल खोले ते तुसी उन्हूं सिख करके उन्हूं तुसी बुला लिया उत्थे, फिर उन्हूं कर दिता। इन्ने लोगों दे कई लोग मर गए, किन्ने कलैश होए, अग्गां लगियां, लोगों दियां प्रॉपर्टियां डैमेज हो गईयां, फिर जदों उहदियां वोटां दी लोड़ पई एक सियासी पार्टी नूं अकाली दल नूं, अकाल तख्त ने उन्हूं माफ़ी दे दी, वो अकाल तख्त ते गया भी नहीं, पेश भी नहीं होया, घरे बैठे माफ़ी हो गई। चिट्ठिया की ड्राफ्टिंग जिवें हुण बाद च खबरां निकलियां, मेरा मूल सवाल है चाचा, नहीं हुण मैं दस रहा, मैं इधर ही सियासत कर ले, मेरा मूल सवाल है, मेरा मूल सवाल ते आ जाओ चाचा, पूछ रहे हो 84 ते तुसी फजूल बोलो ना, फजूल तुसी ना बोलो, तुसी सीनियर जर्नलिस्ट दे तौर ते करो चाचा, गल्लां करदे हो तुसी, तुसी कौम दा पट्ठा बढ़ाया अकाली दल ने, पट्ठा बढ़ाउणा ने तुसी, थोड़े वर्गे भेज दित्ती कौम बादल दल ने, यस ब्रांड साहब एजेंट दे सेंटर ते हालात विच कौम नूं इंसाफ नहीं मिल सकता। नंबर टू इंसाफ मंगिया किन्ने, कोई नहीं मंगदा। ਜਦੋਂ 1984 ਤੋਂ ਬਾਅਦ ਇਲੈਕਸ਼ਨ ਨੇ ਅੱਜ ਉੱਥੇ ਵੀ ਆਂਦਾ 1984 ਤੋਂ ਬਾਅਦ ਇਲੈਕਸ਼ਨਾਂ ਹੋਈਆਂ, ਬਾਈਗਾਰਡ ਫਿਰ ਬਾਈਗਾਰਡ, ਕਦੀ ਅਕਾਲੀ ਦਲ ਬਾਦਲ ਨੇ ਸੈਂਟਰ ਤੋਂ ਇਨਸਾਫ ਮੰਗਣ ਦੀ ਕੋਈ ਗੱਲ ਨਹੀਂ ਕੀਤੀ। ਇਹ ਜਿਹੜਾ ਅੱਜ ਵੀ ਕੀਤਾ ਮੋਮਰੈਂਡਮ, ਇਹ ਡਰਾਮਾ ਸੁਖਵੀਰ ਦਾ ਡਰਾਮਾ, ਇਸ ਤੋਂ ਵੱਡਾ ਉਹ ਡਰਾਮਾ ਨਹੀਂ ਕਰ ਸਕਦੇ। ਪਿਛਲੇ 5 ਸਾਲ ਵਿੱਚ ਮੋਦੀ ਦੀ ਸਰਕਾਰ ਰਹੀ, ਉਸ ਤੋਂ ਪਹਿਲੇ ਅਟਲ ਬਿਹਾਰੀ ਵਾਜਪੇਈ ਦੀ ਸਰਕਾਰ ਰਹੀ, ਇਹ ਉਹਨਾਂ ਦੇ ਅਨਕੰਡੀਸ਼ਨਲ ਸਪੋਰਟਰ ਸੀ ਸਿੱਖ ਕੌਮ ਦੇ ਨੁਮਾਇੰਦੇ, ਇਹਨਾਂ ਨੇ ਉਦੋਂ ਇਹ ਚੀਜ਼ਾਂ ਕਿਉਂ ਨਹੀਂ ਮੰਗੀਆਂ? 35 ਸਾਲ ਤੁਹਾਨੂੰ ਸਿਰਫ ਡਰਾਮਾ ਲੱਗਦਾ, ਇਹ ਡਰਾਮੇ ਦਾ ਵੀ ਇਹ ਬੜਾ ਘਿਨਾਉਣਾ ਡਰਾਮਾ ਹੈ, ਸਿੱਖ ਕੌਮ ਦੀ ਖਿੱਲੀ ਉਡਾ ਰਹੇ ਨੇ ਮੋਮਰੈਂਡਮ ਦੇ ਕੇ, ਇਸ ਤੋਂ ਘਟਿਆ ਕੰਮ ਕੋਈ। ਅਕਾਲੀ ਦਲ ਤੋਂ ਵੀ ਮੈਂ ਜਵਾਬ ਲੈਣਾ ਇਸ ਗੱਲ ਦਾ, ਅਕਾਲੀ ਦਲ ਤੋਂ ਜਵਾਬ ਲੈਣਾ, ਮੈਂ ਮਿਸਟਰ ਬਰਾੜ ਆਊਂਗਾ, ਡਟ ਲਓ ਤੁਹਾਨੂੰ ਕੀ ਲੱਗਦਾ ਕਿ ਇਨਸਾਫ ਕਿਉਂ ਨਹੀਂ ਮਿਲਿਆ? ਨਹੀਂ, ਮੈਂ ਪਹਿਲਾਂ ਇੱਕ ਥੋੜ੍ਹੀਆਂ ਜਿਹੀਆਂ ਕਰੈਕਸ਼ਨਾਂ ਕਰਨੀਆਂ ਚਾਹੁੰਦਾ ਤੁਹਾਡੇ ਪਾਰਟ 'ਤੇ ਵੀ। ਤੁਸੀਂ ਇਸ ਨੂੰ ਸਾਕਾ ਕਹਿ ਰਹੇ ਹੋ, ਸਾਕਾ ਨਹੀਂ ਹੈ, ਸਾਕਾ ਬਹੁਤ ਛੋਟੀ ਈਵੈਂਟ ਹੁੰਦੀ ਹੈ, ਘੱਲੂਘਾਰਾ ਹੈ, ਪਲੀਜ਼ ਕਰੈਕਟ ਦਿਸ। ਦੂਸਰਾ ਤੁਸੀਂ ਨਾਰੇ ਕਹਿ ਰਹੇ ਹੋ, ਨਾਰੇ ਨਹੀਂ ਜੈਕਾਰੇ ਆ, ਨਾਰੇ ਹੁੰਦੇ ਆ ਪੋਲੀਟੀਕਲ ਛੋਟੇ ਲੈਵਲ, ਖਾਲਿਸਤਾਨ ਪੱਖੀ ਜੈਕਾਰੇ ਹੁੰਦੇ, ਜੈਕਾਰਾ ਹੁੰਦਾ, ਜੋ ਵੀ ਖਾਲਿਸਤਾਨ ਪੱਖੀ ਜੈਕਾਰਾ ਹੁੰਦਾ, ਹਾਂ ਯੈਸ, ਜੋ ਵੀ ਉਹਨੂੰ ਤੁਸੀਂ ਨਾਰਾ ਨਹੀਂ ਕਹਿੰਦੇ, ਮੇਰੀ ਇੱਕ ਮਿੰਟ ਬੇਨਤੀ ਸੁਣੋ, ਨਹੀਂ ਡਾਟੇ ਲੋ, ਮੈਨੂੰ ਇਹ ਕਲੀਅਰ ਕਰੋ ਨਾ ਪਹਿਲਾਂ, ਖਾਲਿਸਤਾਨ ਪੱਖੀ ਨਾਰਾ ਹੁੰਦਾ ਜਾਂ ਜੈਕਾਰਾ ਹੁੰਦਾ? ਜੈਕਾਰਾ ਹੀ ਹੋਏਗਾ, ਚਲੋ ਤੁਸੀਂ ਜੈਕਾਰਾ ਮੰਨਦੇ ਹੋ, ਠੀਕ ਹੈ ਠੀਕ ਹੈ, ਗੁਰਦੁਆਰਾ ਸਾਹਿਬ ਖਾਲਿਸਤਾਨ ਪੱਖੀ, ਮੈਂ ਕਹਿ ਰਿਹਾ ਖਾਲਿਸਤਾਨ ਪੱਖੀ ਜੈਕਾਰਾ ਹੁੰਦਾ, ਨਾਰਾ ਹੁੰਦਾ, ਕਿਸੇ ਦੇ ਪੱਖੀ ਹੋ, ਨਹੀਂ ਨਹੀਂ ਡਾਟੇ ਲੋ, ਤੁਸੀਂ ਫਿਰ ਡਿਪਲੋਮੈਟਿਕ ਜਵਾਬ ਨਾ ਦਿਓ, ਕਲੀਅਰ ਕਰੋ ਨਾ ਮੈਨੂੰ ਚੀਜ਼, ਜੇ ਤੁਸੀਂ ਕਰੈਕਟ ਕਰਨਾ ਚਾਹੁੰਦੇ ਸਾਨੂੰ ਚੰਗੀ ਤਰ੍ਹਾਂ ਕਰੈਕਟ ਕਰੋ, ਖਾਲਿਸਤਾਨ ਪੱਖੀ ਨਾਰਾ ਹੁੰਦਾ ਜਾਂ ਜੈਕਾਰਾ ਹੁੰਦਾ? ਜੈਕਾਰਾ ਹੋਏ, ਬਸ ਠੀਕ ਹੈ, ਠੀਕ ਹੈ ਠੀਕ ਹੈ ਠੀਕ ਹੈ ਜੀ, ਠੀਕ ਹੈ, ਤੁਸੀਂ ਅਗਲੀ ਅਗਲੀ ਰੱਖੋ ਆਪਣੀ, ਨਾਰਾ ਨਾਰਾ ਹੁੰਦਾ ਛੋਟੇ ਲੈਵਲ ਤੇ, ਠੀਕ ਹੈ, ਤੁਸੀਂ ਆਪਣੀ ਅਗਲੀ ਰੱਖੋ। ਤੀਸਰੀ ਚੀਜ਼, ਬਰਾੜ ਸਾਹਿਬ ਨੇ ਤਲਵਾਰ ਦੋ ਵਾਰੀ ਯੂਜ਼ ਕੀਤੀ ਆ, ਤਲਵਾਰ ਨਹੀਂ ਸਾਡੀ ਕਿਰਪਾਨ ਹੈ,
माफ़ करना तलवार ते कृपान दे विच बहुत अंतर है जो महाराज दसवें पातशाह ने साक्षात करके दिखाया। हुण है कृपान ड्रोन लई चक्की जांदी है, तलवार ड्रोन लई चक्की जांदी है, कृपान सैल्फ डिफेंस लई भी चक्की जांदी है, जुल्मो सितम दे खिलाफ भी चक्की जांदी है। तुसी ऐसी हिमायत करदे हो जिहड़ियां तलवारां लहराईयां जांदियां, कृपाणां लहराईयां जांदियां, ओह साडा, ओह साडा धार्मिक सिंबल है। एक मिंट प्लीज, एदा नहीं संजीदा चर्चा करना चाहुंदा मैं। ओह इक साडा धार्मिक सिंबल है, सिंबल ही नहीं इनसिग्निया है। दुनिया दे विच वाहद इक सिख कौम आ जिन्हां दा धार्मिक इनसिग्निया कृपान है, और दूसरे सारे धर्मां दे विच ए टू जी माला है। और ओ बिल्कुल सिख ਤੁਸੀਂ ਖਾਲਿਸਤਾਨ ਦੀ ਮੰਗ ਨੂੰ ਸਪੋਰਟ ਕਰਦੇ ਹੋ? ਮੈਂ ਸਪੋਰਟ ਕਰਦਾ, ਸਪੋਰਟ ਕਰਦਾ, ਦੱਸਦਾ ਕਿਉਂ ਸਪੋਰਟ ਕਰਦਾ। ਜੇ ਤੁਸੀਂ ਹਿੰਦੂ ਰਾਸ਼ਟਰ ਬਣਾਉਣ ਜਾ ਰਹੇ ਹੋ, ਜਿਹੜਾ ਬਾਰ-ਬਾਰ ਕਿਹਾ ਜਾ ਰਿਹਾ ਹਿੰਦੁਸਤਾਨ ਦੇ ਹਰ ਪਲੈਟਫਾਰਮ ਦੇ ਉੱਤੋਂ, ਪਾਰਲੀਮੈਂਟ ਦੇ ਫਲੋਰ ਤੋਂ ਵੀ ਕਿਹਾ ਜਾ ਰਿਹਾ, ਬਾਹਰ ਵੀ ਇੰਸਟੀਟਿਊਸ਼ਨਲ ਸਿਚੁਏਸ਼ਨ 'ਚ ਵੀ ਕਿਹਾ ਜਾ ਰਿਹਾ, ਤਾਂ ਵਟ ਇਜ਼ ਰੋਂਗ ਇਫ ਦੀ ਸਿੱਖਸ ਆਰ ਆਸਕਿੰਗ ਫਾਰ ਖਾਲਿਸਤਾਨ? ਸਾਨੂੰ ਜੋ ਕਮਿਟਮੈਂਟ ਦਿੱਤੀ ਗਈ ਸੀ ਪ੍ਰੀ ਪਾਰਟੀਸ਼ਨ ਡੇਸ ਦੇ ਵਿੱਚ ਇਨ ਕਲੀਅਰ ਕੱਟ ਟਰਮਸ ਬਾਈ ਨਹਿਰੂ ਐਂਡ ਗਾਂਧੀ ਐਂਡ ਅਦਰ ਲੀਡਰਸ, ਕਿ ਤੁਹਾਨੂੰ ਨੌਰਥ ਦੇ ਵਿੱਚ ਇੱਕ ਖਿੱਤਾ ਦਿੱਤਾ ਜਾਏਗਾ ਜਿੱਥੇ ਗਲੋ ਆਫ ਫਰੀਡਮ ਤੁਸੀਂ ਇੰਜੋਏ ਕਰ ਸਕੋਗੇ। ਇਹ ਕਲੀਅਰ ਟਰਮਸ ਦੇ ਵਿੱਚ ਕਹੀ ਗਈ ਗੱਲ ਆ। ਜਦੋਂ ਨਹਿਰੂ ਨੂੰ ਮਿਲੇ ਬਾਅਦ ਦੇ ਵਿੱਚ ਮਾਸਟਰ ਤਾਰਾ ਸਿੰਘ ਜੀ, ਤੁਸੀਂ ਆਹ ਸਾਡੇ ਨਾਲ ਵਾਅਦੇ ਕੀਤੇ ਸੀ, ਤਾਂ ਉਹਨਾਂ ਨੇ ਸਾਫ਼ ਤੌਰ 'ਤੇ ਕਹਿਤਾ ਵੀ ਮਾਸਟਰ ਜੀ ਵਕਤ ਬਦਲ ਗਿਆ। ਚਲੋ ਮੈਂ ਅੱਛਾ ਸੁਣ ਲਓ, ਹੁਣ ਸੁਣ ਲਓ, ਗੱਲ ਬੜੀ ਲੰਬੀ ਆ। ਖਾਲਿਸਤਾਨ ਦੀ ਮੰਗ ਦੇ ਨਾਲ ਕੀ ਇਨਸਾਫ਼ ਮਿਲ ਜਾਏਗਾ? ਖਾਲਿਸਤਾਨ ਦਾ ਮਤਲਬ ਆਪੇ ਹੀ ਇਨਸਾਫ਼ ਦੇਣ ਵਾਲੇ ਸਿੱਖ ਹੀ ਹੋਣਗੇ। ਇੱਕ ਦੂਜੀ ਇੱਕ ਹੋਰ ਇੰਪੋਰਟੈਂਟ ਗੱਲ ਆ, ਆ ਬੀਬੀ ਜੀ ਨੇ ਹੁਣ ਇੱਕ ਆਪਣੀ ਟਵੀਟ ਦਿੱਤੀ ਆ ਜਿਹੜੀ ਤੁਸੀਂ ਦਿੱਤੀ ਆ, ਸੁਖਵੀਰ ਸਿੰਘ ਬਾਦਲ ਜੀ ਨੇ ਵੀ ਆਪਣੀ ਗੱਲ ਕਹੀ ਆ। ਮੈਂ ਇਹਨਾਂ ਨੂੰ ਇਹ ਕਹਿੰਦਾ, ਤੁਸੀਂ ਸਰਕਾਰ ਦੇ ਪਾਰਟ ਹੋ, ਯੂ ਆਰ ਏ ਪਾਰਟ ਐਂਡ ਪਾਰਸਲ ਆਫ ਦੀ ਰੂਲਿੰਗ ਗਵਰਨਮੈਂਟ ਦੇਰ ਇਨ ਡੈਲੀ, ਤੁਸੀਂ ਕਿਉਂ ਨਹੀਂ ਮੋਦੀ ਨੂੰ ਕਹਿੰਦੇ ਕਿ ਭਾਈ ਜਿਹੜੇ ਦਰਬਾਰ ਸਾਹਿਬ ਦੇ ਵਿੱਚ ਅਟੈਕ ਹੋਇਆ, ਘੱਲੂਘਾਰਾ ਹੋਇਆ, ਉਸ ਦੇ ਜਿਹੜੇ ਸੀਕ੍ਰੇਟ ਪੇਪਰ ਆ ਉਹਨੂੰ ਡੀਕੋਡ ਕਰਦੇ? ਜੇ ਤੁਸੀਂ ਕਾਂਗਰਸ ਦੇ ਇੰਨੇ ਓਪੋਨੈਂਟ ਹੋ ਤਾਂ ਡੀਕੋਡ ਕਰ ਦਿਓ। ਡੀਕੋਡ ਕਰਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ, ਕੋਈ ਕਿਸੇ ਨੂੰ ਬਲੇਮ ਕਰ ਨਹੀਂ ਸਕਦਾ। ਨੰਬਰ ਦੋ, ਬਾਦਲ ਸਾਹਿਬ 35 ਮੀਟਿੰਗਾਂ ਹੋਈਆਂ ਇੰਦਰਾ ਗਾਂਧੀ ਦੀਆਂ, ਅੱਡ ਅੱਡ ਬੰਦਿਆਂ ਨਾਲ, ਅੱਡ ਅੱਡ ਇੰਸਟੀਟਿਊਸ਼ਨ ਨਾਲ, ਅੱਡ ਅੱਡ ਪਾਰਟੀਆਂ ਅਤੇ ਗਰੁੱਪਾਂ ਦੇ ਨਾਲ, ਬਾਦਲ ਸਾਹਿਬ ਨਾਲ ਵੀ ਮੀਟਿੰਗਾਂ ਹੋਈਆਂ। ਬਾਦਲ ਸਾਹਿਬ ਨੂੰ ਮੇਰੀ ਬੇਨਤੀ ਹੈ ਤੁਹਾਡੇ ਰਾਹੀਂ ਕਿ ਉਹ 10 ਦਿਨ ਕੀ ਹੋਇਆ ਉੱਥੇ, ਕੀ ਗੱਲਬਾਤ ਹੋਈ, ਕੀ ਬਾਦਲ ਸਾਹਿਬ ਨੇ ਸਟੈਂਡ ਲਿਆ? ਗੱਲ ਹਲੇ ਖਤਮ ਨਹੀਂ ਹੋਈ। ਤਾਂ ਅੱਜ ਜ਼ਰੂਰਤ ਇਸ ਗੱਲ ਦੀ ਆ ਕਿ ਆਪਾਂ ਗੁਰੂ ਨੂੰ ਸਮਰਪਿਤ ਹੋ ਕੇ, ਇਹ ਗੁਰੂ ਘਰ 'ਤੇ ਹਮਲਾ ਹੋਇਆ, ਮਾਫ਼ ਕਰਨਾ, ਠੀਕ ਹੈ ਗੱਲ, ਸਾਡੇ ਲਈ ਇਹ ਹਾਰਟ ਆਫ ਸਿੱਖਿਜ਼ਮ ਹੈ, ਉਸ ਦੇ ਉੱਤੇ ਹਮਲਾ ਹੋਇਆ, ਵਚਨਬੱਧ ਤਰੀਕੇ ਨਾਲ ਹਮਲਾ ਹੋਇਆ, ਔਰ ਇਕੱਲਾ ਉਸੇ 'ਤੇ ਨਹੀਂ ਹੋਇਆ। ਜੇ ਸੰਤ ਜਰਨੈਲ ਸਿੰਘ ਨਾਲ ਵੈਰ ਸੀ, ਜਿਹੜਾ ਗਵਰਨਮੈਂਟ ਦਾ ਵਾਈਟ ਪੇਪਰ ਆ ਉਹ ਕਹਿ ਰਿਹਾ 38 ਹੋਰ ਗੁਰਦੁਆਰਿਆਂ 'ਤੇ ਵੀ ਅਟੈਕ ਕੀਤਾ ਗਿਆ, ਗਵਰਨਮੈਂਟ ਦਾ ਕਹਿ ਰਿਹਾ। ਜਿਹੜਾ ਸਾਡਾ ਵਾਈਟ ਪੇਪਰ ਆ ਸ਼੍ਰੋਮਣੀ ਗੁਰਦੁਆਰਾ, ਉਹ 60 ਗੁਰਦੁਆਰਿਆਂ ਦੇ ਉੱਤੇ, ਮੈਂ ਲਿਸਟ ਦਿੱਤੀ ਵੀ ਆ ਉਸ ਦੇ ਵਿੱਚ, ਮੇਰਾ ਲਿਖਿਆ ਹੋਇਆ। ਤੋ ਜੇ ਸੰਤ ਜਰਨੈਲ ਸਿੰਘ ਜਾਂ ਉੱਥੇ ਬੈਠੇ 30 ਜਾਂ 25 ਜਾਂ 20 ਜਾਂ ਕਿੰਨੇ, ਮੈਨੂੰ ਨਹੀਂ ਪਤਾ ਕਿੰਨੇ ਬੰਦੇ ਸੀ ਜਿਨ੍ਹਾਂ ਕੋਲ ਥੋੜ੍ਹੇ ਬਹੁਤੇ ਹਥਿਆਰ ਸੀ, ਤਾਂ ਉਹ ਦੂਜੇ ਪਾਸੇ ਕਿੱਥੇ ਸੰਤ ਜਰਨੈਲ ਸਿੰਘ, 38 ਸੰਤ ਜਰਨੈਲ ਸਿੰਘ ਸੀ? ਮੈਨੂੰ ਇਹ ਮੈਂ ਜਵਾਬ ਮੰਗਦਾ ਤੁਹਾਡੇ ਰਾਹੀਂ, ਹਿੰਦੁਸਤਾਨ ਦੀ ਸਰਕਾਰ ਤੋਂ ਵੀ ਜਵਾਬ ਮੰਗ। ਅੱਛਾ, ਦੂਜਾ, ਉਸ ਵੇਲੇ ਨਾਨਾ ਸਾਹਿਬ ਦੇਸ਼ਮੁਖ ਜਿਹੜੇ RSS ਦੇ ਚੀਫ ਸੀ, ਉਹਨਾਂ ਦਾ ਲਿਖਿਆ ਹੋਇਆ ਆਰਟੀਕਲ ਹੈ, ਜਿਸ ਆਰਟੀਕਲ ਦੇ ਵਿੱਚ ਉਹਨਾਂ ਨੇ ਸਿੱਧੇ ਤੌਰ 'ਤੇ ਇੰਦਰਾ ਗਾਂਧੀ ਨੂੰ ਸਪੋਰਟ ਦਿੱਤੀ ਹੈ ਇਸ ਅਟੈਕ ਦੇ ਉੱਤੇ। ਇੱਕ ਗੱਲ, LK ਅਡਵਾਨੀ ਸਾਹਿਬ ਦੀ ਆਪਣੀ ਆਟੋਬਾਇਓਗ੍ਰਾਫੀ ਆ, ਬਾਇਓਗ੍ਰਾਫੀ ਨਹੀਂ ਹੈ, ਠੀਕ ਹੈ, ਔਰ ਉਹ LK ਅਡਵਾਨੀ ਨੇ ਇਹ ਗੱਲ ਸਿੱਧੇ ਤੌਰ ਦੇ ਉੱਤੇ ਲਿਖੀ ਆ, ਅਨਐਮਬਿਗੂਅਸ ਵਰਡਸ ਦੇ ਵਿੱਚ ਲਿਖੀ ਆ ਵੀ ਮੈਂ ਇੰਦਰਾ ਗਾਂਧੀ ਨੂੰ ਮਜਬੂਰ ਕੀਤਾ ਕਿ ਉਹ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰੇ। ਤੋ ਉਸ ਤੋਂ ਬਾਅਦ ਹੋਰ ਸੁਣ ਲਓ ਗੱਲਾਂ ਮੇਰੀਆਂ, ਮੇਰਾ ਵੀ ਇੱਕ ਦੁਖਾਂਤ ਆ, ਮੈਂ ਸਿੱਖ,
ਬਾਹਰ ਜਦੋਂ 7 ਤਰੀਕ ਤੋਂ ਬਾਹਰ ਦਰਬਾਰ ਸਾਹਿਬ ਦੇ ਬਾਹਰ ਸੋ ਕਾਲ ਜਿਹੜੇ RSS ਵਾਲੇ ਅਤੇ BJP ਵਾਲਿਆਂ ਨੇ ਲੱਡੂ ਵੰਡੇ ਆ ਔਰ ਇਸ ਤੋਂ ਪਹਿਲਾਂ ਦਰਬਾਰ ਸਾਹਿਬ ਦਾ ਰੈਪਲਿਕਾ ਜਿਹੜਾ ਉੱਥੇ ਸਟੇਸ਼ਨ ਦੇ ਉੱਤੇ ਸੀ ਹਰਬੰਸ ਲਾਲ ਨੇ ਉਹਨੂੰ ਹੇਠਾਂ ਸਿੱਟ ਕੇ ਪੈਰਾਂ 'ਚ ਲਤਾੜ ਕੇ ਪਿਸ਼ਾਬ ਕੀਤਾ ਥੁੱਕਿਆ ਉਸਦੇ ਉੱਤੇ ਕਿੱਡੀ ਵੱਡੀ ਪ੍ਰੋਵੋਕੇਸ਼ਨ ਮੈਂ ਛੋਟਾ ਬ੍ਰੇਕ ਕਿੱਡੀ ਵੱਡੀ ਪ੍ਰੋਵੋਕੇਸ਼ਨ ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਮੈਂ ਅਕਾਲੀ ਦਲ ਗੁਰੂ ਰਾਮਦਾਸ ਅਕਾਲੀ ਦਲ ਤੋਂ ਜ਼ਰੂਰ ਲਊਂਗਾ ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਮੈਂ ਲਊਂਗਾ ਨਹੀਂ ਇਹਨਾਂ ਤੋਂ ਵਿਚਾਰੇ ਤੋਂ ਕਹਿੰਦਾ ਲੈਣਾ ਇਹ ਤਾਂ ਤੁਸੀਂ ਲੋ BJP ਨਾ ਮੈਂ BJP ਦੇ ਸਹਿਯੋਗੀ ਆ ਨਾਲ ਚਲੋ ਲਓ ਫਿਰ ਇੱਕ ਛੋਟਾ ਬ੍ਰੇਕ ਲੈਣੇ ਬ੍ਰੇਕ ਤੋਂ ਵਾਪਸ ਆਵਾਂਗੇ ਇਨਸਾਫ ਕਿਵੇਂ ਮਿਲੇਗਾ ਸਵਾਲ ਇਹ ਬੜਾ ਮਹੱਤਵਪੂਰਨ ਹੈਗਾ ਇਨਸਾਫ ਮਿਲੇਗਾ ਕਿ ਨਹੀਂ ਮਿਲੇਗਾ 35 ਸਾਲ ਬਾਅਦ ਵੀ ਸਵਾਲ ਇੱਕੋ ਹੀ ਬਾਕੀ ਹੈਗਾ ਬ੍ਰੇਕ ਤੋਂ ਵਾਪਸ ਆ ਕੇ ਫਿਰ ਪੁੱਛਣਾ ਜ਼ਰੂਰ ਹੈ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਇਸ ਡਿਬੇਟ ਦੇ ਵਿੱਚ ਸਾਕਾ ਨੀਲਾ ਤਾਰਾ ਦੇ 35 ਸਾਲ ਬਾਅਦ ਵੀ ਸਿੱਖਾਂ ਨੂੰ ਇਨਸਾਫ ਕਿਉਂ ਨਹੀਂ ਮਿਲਿਆ ਗਾ ਚਲੋ ਡਾਟੇ ਲੋਕ ਕਹਿ ਰਹੇ ਹੋ ਸਾਕਾ ਨਾ ਕਹੋ ਘੱਲੂਘਾਰਾ ਕਹੋ ਠੀਕ ਹੈ ਘੱਲੂਘਾਰਾ ਮੈਂ ਕਹਿ ਦਿੰਦਾ ਇਸਨੂੰ ਚੰਦ ਸਿੰਘ ਬਰਾੜ ਜਿਹੜੇ ਇਲਜ਼ਾਮ ਇਹਨਾਂ ਨੇ ਲਾਏ ਤੁਸੀਂ ਸਾਰੇ ਸੁਣ ਲਏ ਮੈਨੂੰ ਲੱਗਦਾ ਨਹੀਂ ਮੈਨੂੰ ਰਿਪੀਟ ਕਰਨ ਦੀ ਲੋੜ ਹੈ ਕਿ ਨਾਨਾ ਸਾਹਿਬ ਦੇਸ਼ਭੁਖ ਦਾ ਜ਼ਿਕਰ ਕੀਤਾ ਉਹਨੇ ਅਲਕੇ ਅਡਵਾਨੀ ਦਾ ਜ਼ਿਕਰ ਕੀਤਾ ਤੁਹਾਡੇ ਹੁਣ ਸਹਿਯੋਗੀ ਹੈ ਕਿ ਉਹਨਾਂ ਤੋਂ ਇਨਸਾਫ ਦੀ ਮੰਗ ਪੂਰੀ ਹੋ ਸਕਦੀ ਹੈ ਸਵਾਲ ਇੱਕ ਇਹ ਇੱਕ ਸਵਾਲ ਹੋਰ ਹੈ ਇੱਕ ਸਵਾਲ ਹੋਰ ਹੈ ਕਿ ਜਿਹੜੇ ਕਹਿੰਦੇ ਡਾਕੂਮੈਂਟ ਡੀਕੋਡ ਕਰਨ ਵਾਲੀ ਗੱਲ ਉਸ ਦੇ ਲਈ ਤੁਸੀਂ ਕੀ ਮੇਰੀ ਬੇਨਤੀ ਸੁਣ ਲਿਓ ਕਿਰਪਾ ਕਰਕੇ ਮੈਂ ਸਾਰਿਆਂ ਨੂੰ ਬੜੇ ਪਿਆਰ ਨਾਲ ਸੁਣਿਆ ਅਤੇ ਸੁਣਨ ਦੀ ਸਮਰੱਥਾ ਰੱਖਿਓ ਹੁਣ ਸਾਰੇ ਜਣੇ ਪਹਿਲੀ ਗੱਲ ਤਾਂ ਮੈਂ ਮਾਫੀ ਚਾਹੁੰਦਾ ਜੇ ਤਲਵਾਰ ਨਹੀਂ ਕਹਿਣਾ ਚਾਹੀਦਾ ਸੀ ਕਿਰਪਾਨ ਕਰਨ ਚਾਹੀਦਾ ਸੀ ਇਹਦੀ ਮੈਂ ਮਾਫੀ ਚਾਹੁੰਦਾ ਦੂਜੀ ਗੱਲ ਮੈਂ ਇੱਕ ਬੇਨਤੀ ਕਰਦਿਆਂ ਕਿ ਜਿਹੜਾ ਭਾਵੇਂ ਅਡਵਾਨੀ ਸਾਹਿਬ ਨੇ ਲਿਖਿਆ ਜਾਂ ਦੇਸ਼ਮੁਖ ਨੇ ਲਿਖਿਆ ਜਾਂ ਦੂਜੀ ਤੀਜੀ ਮੈਂ ਤਾਂ ਇਹ ਬੇਨਤੀ ਕਰੂੰਗਾ ਗੁਰੂ ਸਾਹਿਬ 'ਚ ਵੀ ਸ਼ਕਤੀ ਹੈਗੀ ਹੈ ਬੜੀ ਵੱਡੀ ਸਜ਼ਾ ਔਰ ਜੀ ਤੋਂ ਮੰਗ ਕਰਾਂਗੇ ਅਸੀਂ ਜਿਹੜੇ ਜਿਹੜੇ ਵੀ ਜ਼ਿੰਮੇਵਾਰ ਹੈ ਸਾਰਿਆਂ ਦੀ ਮੰਗ ਕਰ ਰਹੇ ਹਾਂ ਕਿ ਉਹਨਾਂ ਨੂੰ ਸਜ਼ਾ ਮਿਲੇ ਇੱਕ ਗੱਲ ਬਦਕਿਸਮਤੀ ਸਾਡੀ ਕੀ ਹੋਈ ਹੈ ਜਿਵੇਂ ਚੰਚਲ ਮਨੋਹਰ ਸਿੰਘ ਨੇ ਕਿਹਾ ਮੈਂ ਤਾਂ ਖੈਰ ਰਿਸਪੈਕਟ ਨਾ ਲਊਂਗਾ ਇਸ ਸਾਡੇ ਪਾਰਟੀ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਐ ਨਾਂ ਲੈ ਰਿਹਾ ਜਿਵੇਂ ਕੋਈ ਨੌਕਰ ਹੁੰਦਾ ਇੱਕ ਗੱਲ ਤਾਂ ਮੈਂ ਇਹਨਾਂ ਨੂੰ ਕਹਾਂ ਥੋੜਾ ਜਿਹਾ ਸੁਧਾਰ ਮੈਂ ਤਾਂ ਲਿਆ ਉਹਨਾਂ ਨੇ ਆਪਾਂ ਹੁਣ ਇਸ ਡਿਬੇਟ ਵਿੱਚ ਨਾ ਪਈਏ ਆਪਾਂ ਟੌਪਿਕ ਤੇ ਰਹੀਏ ਪਲੀਜ਼ ਮੈਂ ਛੋਟੇ ਬੱਚਿਆਂ ਵਰਗਾ ਦੂਜੀ ਮੈਂ ਤੁਹਾਨੂੰ ਇੱਕ ਅਪੀਲ ਤੇ ਬੇਨਤੀ ਕਰੂੰਗਾ ਘੱਟੋ ਘੱਟ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਢਿੱਡ 'ਚ ਜ਼ਹਿਰ ਪਾਲੀ ਬੈਠੇ ਆ ਉਹਨਾਂ ਨੂੰ ਜਰਨਲਿਸਟ ਕਰਕੇ ਨਾ ਬਿਠਾਇਆ ਕਰੂੰ ਇਹ ਮੇਰੀ ਤੁਹਾਨੂੰ ਹੱਥ ਜੋੜ ਕੇ ਪਰਸਨਲ ਬੇਨਤੀ ਹੈ ਕਪੈਸਿਟੀ ਥੋੜੀ ਹੈ ਦੇਖੋ ਹੁਣ ਆਪਾਂ ਹੁਣ ਜਰਨਲਿਸਟ ਦੀ ਕਹਿੰਦੇ ਮੈਂ ਤੁਹਾਨੂੰ ਪ੍ਰੂਵ ਕਰਕੇ ਦਿਖਾਉਣਾ ਜੀ ਮੈਂ ਪ੍ਰੂਵ ਕਰਕੇ ਦਿਖਾਉਣਾ ਬਰਾੜ ਸਾਹਿਬ ਆਪਾਂ ਜਰਨਲਿਸਟ ਦੀ ਕੈਟੇਗਰੀ ਤੈਅ ਕਰਾਂਗੇ ਕੇਬੀ ਸਿੰਘ ਜੀ ਮੇਰੀ ਬੇਨਤੀ ਸੁਣ ਲਓ ਗੱਲ 1984 ਦੀ ਚੱਲ ਰਹੀ ਹੈ ਤੇ ਆਗੇ ਸਿੱਧੇ 2015 ਤੇ ਇਹਨਾਂ ਨੇ ਇੱਕ ਵਾਰੀ ਕਿਹਾ ਵੀ ਕਾਂਗਰਸ ਦਾ ਮਾੜਾ ਵਰਤਾਰਾ ਸੀ ਇੱਕ ਵਾਰੀ ਕਿਹਾ ਮੁੱਖ ਜੀ ਪ੍ਰਧਾਨ ਮੰਤਰੀ ਦਾ ਮਾੜਾ ਵਰਤਾਰਾ ਸੀ ਇੱਕ ਵਾਰੀ ਕਿਹਾ ਕਿ ਤਰੀਕੇ ਹੋਰ ਅਪਣਾਏ ਜਾ ਸਕਦੇ ਸੀ ਨਹੀਂ ਸਿੱਧੇ ਲਿਆ ਕੇ 2015 ਆਪਾਂ ਟੌਪਿਕ ਤੇ ਆ ਜੀਏ ਤੁਸੀਂ ਅਭੀ ਗੱਲ ਕਰ ਸਕਦੇ ਟੌਪਿਕ ਲਈ ਮੈਂ ਦੂਜੀ ਬੇਨਤੀ ਬਰਾੜ ਸਾਹਿਬ ਆਗੇ ਆਪਣੇ ਸਮੇਂ ਚ ਬੋਲ ਲਿਓ ਆਪਣੇ ਸਮੇਂ ਚ ਬੋਲ ਲਿਓ ਮੇਰੀ ਬੇਨਤੀ ਹੈ ਮੈਂ ਕਿਉਂਕਿ ਮੇਰੀ ਇਸ ਗੱਲ ਦੀ ਦੂਜੀ ਗੱਲ ਇਹਨਾਂ ਨੇ ਕੀਤਾ ਕਿ ਸਭ ਤੋਂ ਵੱਧ ਗੱਲ ਕੀਤੀ ਕਿ ਜਿਹੜੇ ਅਕਾਲ ਤਖਤ ਦੇ ਜਥੇਦਾਰ ਹੈ ਉਹਨਾਂ ਦੇ ਕਿਰਦਾਰ ਬਾਰੇ ਗੱਲ ਕੀਤੀ ਤੇ ਮੈਂ ਇੱਕ ਬੇਨਤੀ ਕਰਾਂ ਤੀਜਿਆਂ ਨੇ ਨਹੀਂ ਡਿੱਗਿਆ ਇਹ ਅਸੀਂ ਸਾਰੇ ਸਿੱਖਾਂ ਨੇ ਆਪ ਹੀ ਰਲ ਕੇ ਡਿੱਗਿਆ ਜਦੋਂ ਭੰਡੀ ਪ੍ਰਚਾਰ ਹੀ ਆਪ ਕਰੀ ਜਾਂਦੇ ਆ ਇੱਕ ਰਹੀ ਗੱਲ ਵੀ ਇਹਨਾਂ ਨੇ ਕੀ ਕੀਤਾ ਅਟਲ ਬਿਹਾਰੀ ਵਾਜਪਾਈ ਸਾਹਿਬ ਨੇ ਨਾਨਾਵਤੀ ਕਮਿਸ਼ਨ ਬਣਾ ਕੇ ਪਹਿਲੀ ਵਾਰੀ FIR ਉਸੇ ਕਮਿਸ਼ਨ ਕਰਕੇ ਹੋਈਆਂ ਮੋਦੀ ਸਾਹਿਬ ਆਏ ਆ ਜਿਹੜੇ 300 ਕਿੰਨੇ ਕੇਸ ਬੰਦ ਕਰਤੇ ਸੀ ਸਿੱਟ ਬਣਾ ਕੇ ਦੁਬਾਰੇ ਖੋਲ੍ਹੇ ਆ ਔਰ ਦੁਬਾਰੇ ਜਿਹੜੇ ਕੁਛ ਸਜ਼ਾ ਦੇ ਪਹੁੰਚ ਗਏ ਔਰ ਕੁਛ ਸਜ਼ਾ ਦੇ ਅੱਗੇ ਪਹੁੰਚਣਗੇ ਅੱਜ 3 ਮੰਗਾਂ ਕੀਤੀਆਂ ਚੌਥੀ ਵਾਲੇ ਮੈਂ ਮੈਮੋਰੈਂਡਮ 'ਚ ਮੈਂ ਨਹੀਂ ਪੜ੍ਹੀ ਜੇ ਰਹਿ ਗਈ ਹੈ ਠੀਕ ਗੱਲ ਹੈ ਕਿ ਜਿਹੜੇ ਸੀਕ੍ਰੇਟ ਪੇਪਰ ਹੈ ਡੀਕੋਡ ਕਰਨ ਵਾਲੀ ਗੱਲ ਨਾਲ ਇਹਨਾਂ ਦੀ ਨਾਲ ਮੈਂ ਸਹਿਮਤ ਹਾਂ ਜੇ ਸਾਥੋਂ ਇਹ ਡਿਮਾਂਡ ਕਰੋ ਜੇ ਅੱਜ ਨਹੀਂ ਹੋਈ ਤਾਂ 100% ਕਰਾਂਗੇ ਮੈਂ ਪਾਰਟੀ ਕੋਲੇ ਲਿਜਾ ਕੇ ਇਹ ਬੇਨਤੀ ਰੱਖੂੰਗਾ ਕਿ ਬਿਲਕੁਲ ਸਹੀ ਗੱਲ ਹੈ ਤਾਂ ਕਿ ਇਸ ਚੀਜ਼ ਦਾ ਸਾਰੇ ਦਾ ਸਾਰਾ ਬਾਹਰ ਆਉਣਾ ਚਾਹੀਦਾ ਇਹਦੇ 'ਚ ਕੋਈ ਦੋਰਾ ਨਹੀਂ ਮੈਂ ਇਸ ਗੱਲ ਨਾਲ ਸਹਿਮਤ ਹਾਂ ਬਾਕੀ 3 ਮੰਗਾਂ ਜਿਹੜੀਆਂ ਕੀਤੀਆਂ ਕਿ ਲਾਇਬ੍ਰੇਰੀ ਜਾਂ ਹੋਰ ਕੀਮਤੀ ਜੋ ਖਜ਼ਾਨੇ ਸੀ ਸਿੱਖਾਂ ਦੇ ਸਿੱਖ ਫੌਜੀਆਂ ਦੀ ਗੱਲ ਕੀਤੀ ਹੈ ਤੇ ਪਲੱਸ ਇਸ ਹਮਲੇ ਬਾਰੇ ਕਿਹਾ ਜ਼ਰੂਰ ਹੈ ਵੀ ਇਹਦੀ ਜਾਂਚ ਹੋਣੀ ਚਾਹੀਦੀ ਹੈ ਪਰ ਆਹ ਜਿਹੜਾ ਇੱਕ ਬੜਾ ਟਿਪੀਕਲ ਵਧੀਆ ਵਰਡ ਹੈ ਕਿ ਜਿਹੜੇ ਸੀਕ੍ਰੇਟ ਪੇਪਰ ਹੈ ਇਹ ਡੀਕੋਡ ਹੋਣੇ ਚਾਹੀਦੇ ਮੈਂ ਇਹਨਾਂ ਦੀ ਗੱਲ ਤੁਸੀਂ ਡਿਮਾਂਡ ਕਰੋਗੇ ਡਿਮਾਂਡ ਕਰਾਂਗੇ ਚੰਚ ਮਨੋਹਰ ਸਿੰਘ ਜੀ ਮੈਨੂੰ ਇੱਕ ਮਿੰਟ ਮੈਂ ਆ ਰਿਹਾ ਤੁਹਾਡੇ ਕੋਲ ਆ ਰਿਹਾ ਡਾਕਟਰ ਲੋ ਆ ਰਿਹਾ ਤੁਹਾਨੂੰ ਪੂਰਾ ਵਕਤ ਮਿਲੂਗਾ ਚਿੰਤਾ ਨਾ ਕਰੋ ਚੰਚ ਮਨੋਹਰ ਸਿੰਘ ਜੀ ਜਿਹੜੀ ਹੁਣ ਅਕਾਲੀ ਦਲ ਨੇ ਡਿਮਾਂਡਸ ਕੀਤੀਆਂ ਹੈਗੀਆਂ ਦੇ ਵਿੱਚ ਉਹਨਾਂ ਨੇ ਬੁਲਾਰੇ ਨੇ ਕਹਿਤਾ ਵੀ ਅਸੀਂ ਡੀਕੋਡ ਵਾਲੀ ਡਿਮਾਂਡ ਵੀ ਰੱਖਾਂਗੇ ਇਸ ਡਿਮਾਂਡ ਦੇ ਨਾਲ ਕੀ ਕੁਝ ਰਾਹਤ ਮਹਿਸੂਸ ਹੋਊਗੀ ਦੇਖੋ ਸਰ ਇਹ ਇਵੇਂ ਹੈ ਵੀ ਇਹ 35 ਸਾਲ ਦਾ ਇਹ ਲਟਕਦਾ ਚਲੀ ਜਾ ਰਿਹਾ ਕਾਂਗਰਸ ਨੇ ਇੰਦਰਾ ਗਾਂਧੀ ਨੇ ਕੀਤਾ ਸਿੱਖਾਂ ਨੂੰ ਸਬਕ ਸਿਖਾਉਣ ਲਈ ਕੀਤਾ ਉਹਦੇ ਵਿੱਚ ਹੋਇਆ ਕੀ ਵੀ ਉਹਨੂੰ ਫੌਜ ਨੂੰ ਬੁਲਾਉਣ ਵਾਲੇ ਜਿਹੜੇ ਸੀਗੇ ਉਹ ਕਿਵੇਂ ਮੰਗ ਸਕਦੇ ਇਨਸਾਫ ਜਿਹੜੇ ਫੌਜ ਨੂੰ ਬੁਲਾਉਣ ਵਾਲੇ ਸੀ ਜਿਨ੍ਹਾਂ ਨੇ ਕਿਹਾ ਫੌਜ ਭੇਜੋ ਹੁਣ ਉਹ ਹੀ ਇਨਸਾਫ ਮੰਗਣ ਨੰਬਰ 2 ਇਨਸਾਫ ਕਿਹਦੇ ਤੋਂ ਮਿਲਣਾ ਨਾ ਜਦ ਸਾਰੀਆਂ ਪਾਰਟੀਆਂ ਦਾ ਸਾਂਝਾ ਫੈਸਲਾ ਸੀ ਵੀ ਅਕਾਲ ਤਖਤ 'ਤੇ ਹਮਲਾ ਕਰਕੇ ਖਾਲਿਸਤਾਨ ਦੀ ਮੰਗ ਨਾਲ ਇਨਸਾਫ ਮਿਲ ਜੂਗਾ
ਨਹੀਂ ਉਹ ਇੱਕ ਵੱਖਰਾ ਇਸ਼ੂ ਹੈ ਨਹੀਂ ਉਹ ਇਸ਼ੂ ਇਹਦੇ ਨਾਲ ਉੱਠਦਾ ਹਮੇਸ਼ਾ ਉੱਠਦਾ ਚੰਚਾ ਮਨੋਜ ਸਿੰਘ ਜੀ ਇਸ ਇਸ਼ੂ ਨੂੰ ਪਾਸੇ ਨਹੀਂ ਰੱਖਿਆ ਜਾ ਸਕਦਾ ਦੇਖੋ ਇੱਕ ਮਿੰਟ ਜਿਹੜਾ ਇਹ ਖਾਲਿਸਤਾਨ ਦਾ ਇਸ਼ੂ ਹੈ ਇਹ ਹੈਗਾ ਰੈਸੀਪ੍ਰੋਕਲ ਇਹ ਤੇ 1947 ਤੋਂ ਪਹਿਲੇ ਦਾ ਚੱਲਿਆ ਆ ਰਿਹਾ ਤੇ ਚੱਲਦਾ ਰਹਿਣਾ ਇਹਦਾ ਕੋਈ ਨਹੀਂ ਅਗਰ 5 ਬੰਦੇ 10 ਬੰਦੇ 2000 ਬੰਦੇ 20000 ਬੰਦੇ 1,00,000 ਬੰਦਾ 10,00,000 ਸਿੱਖ ਜਾਂ ਵਿਦੇਸ਼ਾਂ 'ਚ ਬੈਠੇ ਸਿੱਖ ਮੰਗਦੇ ਤੇ ਇਹ ਮੰਗਣ 'ਚ ਮੈਂ ਨਹੀਂ ਸਮਝਦਾ ਕਿ ਕੋਈ ਡੈਮੋਕ੍ਰੇਸੀ 'ਚ ਉਹਨਾਂ ਨੂੰ ਸਵਾਲ ਇਹ ਹੈਗਾ ਇਨਸਾਫ ਮਿਲ ਜੂਗਾ ਖਾਲਿਸਤਾਨ ਦੀ ਮੰਗ ਕਰਨ ਦਾ ਸਰ ਇਨਸਾਫ ਅਸੀਂ ਮੰਗ ਹੀ ਨਹੀਂ ਰਹੇ ਸਿੱਖ ਨਾ ਅਕਾਲ ਤਖ਼ਤ ਨੇ ਇਨਸਾਫ ਮੰਗਿਆ ਨਾ ਸ਼੍ਰੋਮਣੀ ਅਕਾਲੀ ਦਲ ਨੇ ਕਦੀ ਇਨਸਾਫ ਮੰਗਿਆ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੇ ਹਮਲਾ ਕਰਵਾਉਣ ਵਿੱਚ ਆਪਣੀ ਰਜਾਮੰਦੀ ਬਲੂ ਸਟਾਰ ਦਾ ਇਸ ਘੱਲੂਕਾਰੇ ਦਾ ਹਿੰਦੁਸਤਾਨ ਦੀ ਕਿਹੜੀ ਸਰਕਾਰ ਕੀ ਇਨਸਾਫ ਦੇ ਸਕਦੀ ਹੈ ਇਨਸਾਫ ਪੋਸੀਬਲ ਹੀ ਨਹੀਂ ਇਸ ਘੱਲੂਕਾਰੇ ਦਾ ਇਨਸਾਫ ਪੋਸੀਬਲ ਹੀ ਨਹੀਂ ਮੈਨੂੰ ਗੱਲ ਕਰ ਲੈ ਇੱਕ ਮਿੰਟ ਭਾਈ ਸਾਹਿਬ ਦੀ ਆਸ ਮੁੱਕ ਚੁੱਕੀ ਸੁਣੋ ਦੇਖੋ ਹੈ ਹੀ ਨਹੀਂ ਅੱਛਾ ਹੈ ਇੱਕ ਮਿੰਟ ਇਨਸਾਫ ਕਿਵੇਂ ਮਿਲ ਸਕਦਾ ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ ਤੇ ਉਸ ਤੋਂ ਬਾਅਦ ਈਵਨ ਕਮਿਊਨਿਸਟ ਪਾਰਟੀਆਂ ਵੀ ਕਿਸੇ ਨੇ ਇਸ ਨੂੰ ਕੰਡੈਮ ਕੀਤਾ ਰੈਜ਼ੋਲਿਊਸ਼ਨ 1984 ਦੇ ਸਿੱਖ ਮਸੇਕਰ ਹੋਇਆ ਜੈਨੋਸਾਈਡ ਹੋਇਆ ਸਿੱਖਾਂ ਦਾ ਉਹਦਾ ਵੀ ਸਾਰੀਆਂ ਪਾਰਟੀਆਂ ਨੇ ਪਾਰਲੀਮੈਂਟ 'ਚ ਕੋਈ ਰੈਜ਼ੋਲਿਊਸ਼ਨ ਪਾਸ ਕੀਤਾ ਉਸ ਤੋਂ ਬਾਅਦ ਅਕਾਲੀ ਦਲ ਸ਼ੁਰੂ ਤੋਂ ਹੀ ਜੁੜਿਆ ਹੋਇਆ ਬੀਜੇਪੀ ਨਾਲ ਉਹਦੇ ਤੋਂ ਕੋਈ ਰੈਜ਼ੋਲਿਊਸ਼ਨ ਨਹੀਂ ਪਾਸ ਕਰਾ ਸਕੇ ਕਾਂਗਰਸ ਨੇ ਤਾਂ ਇਹ ਸਭ ਕੁਝ ਕੀਤਾ ਕਾਂਗਰਸ ਨੇ ਸਭ ਕੁਝ ਕੀਤਾ ਸਿੱਖਾਂ ਨੂੰ ਸਬਕ ਸਿਖਾਉਣ ਲਈ ਪਰ ਉਹਨੂੰ ਰਜਾਮੰਦੀ ਦਿੱਤੀ ਗਈ ਹੈ ਸਾਡੇ ਸਿੱਖ ਲੀਡਰਾਂ ਵੱਲੋਂ ਸੋ ਇਸ ਕਰਕੇ ਮੈਂ ਸਮਝਣਾ ਵੀ ਇਹ ਡਰਾਮੇਬਾਜ਼ੀ ਹੈ ਇਹ ਹੁਣ ਅਕਾਲੀ ਦਲ ਇਲੈਕਸ਼ਨਾਂ 'ਚ ਬਹੁਤ ਭਾਰੀ ਹਾਰ ਹੋਈ ਹੈ ਇਹਨਾਂ ਦੀ ਤਾਂ ਇਹਨਾਂ ਨੇ ਹੁਣ ਫਿਰ ਕੱਢ ਲਏ ਏਜੰਡੇ ਪੰਥਕ ਕਿ ਵੀ ਪੰਥ ਨੂੰ ਕੀ ਕਰਨਗੇ ਠੀਕ ਹੈ ਠੀਕ ਹੈ ਜੀ ਤੁਸੀਂ ਕਮਰਸ਼ਲਾਈਜੇਸ਼ਨ ਆਫ ਸ਼ਬਦ ਕੀਰਤਨ ਆਫ ਦਰਬਾਰ ਸਾਹਿਬ ਉਹਨੂੰ ਤੁਸੀਂ ਵੇਚ ਰਹੇ ਹੋ ਠੀਕ ਹੈ ਕੋਈ ਚੈਨਲ ਵੇਚ ਰਿਹਾ ਬਾਕੀ ਚੈਨਲਾਂ ਨੂੰ ਕਿਉਂ ਨਹੀਂ ਰਾਈਟ ਦਿੱਤਾ ਜਾਂਦਾ ਗੁਰੂ ਸਾਹਿਬ ਨੇ ਕਿੱਥੇ ਮੋਨੋਪੋਲੀ ਦੀ ਗੱਲ ਕੀਤੀ ਹੈ ਹਾਂਜੀ ਸਾਰੇ ਪਾਸਾਂ ਤੋਂ ਲੁੱਟਣ ਦਾ ਕੰਮ ਆ ਰਿਹਾ ਮਿਸਟਰ ਬਰਾੜ ਆ ਰਹੇ ਕੁਛ ਪਲ ਸਮਾਂ ਸਵਾਲ ਇਹ ਹੈਗਾ ਜੀ ਜਵਾਬ ਲੈ ਮੈਂ ਆ ਰਿਹਾ ਇਹਨਾਂ ਦੇ ਅੰਦਰ ਜਿੰਨਾ ਠੀਕ ਹੈ ਮਾਨ ਸਾਹਿਬ ਸਵਾਲ ਇਹ ਹੈਗਾ ਤੁਸੀਂ ਕਹ ਰਹੇ ਕਿ ਇਨਸਾਫ ਦੀ ਆਸ ਹੁਣ ਸਾਡੀ ਮੁੱਕ ਚੁੱਕੀ ਹੈਗੀ ਇਨਸਾਫ ਅਸੀਂ ਮੰਗਦੇ ਨਹੀਂ ਪਏ ਇਨਸਾਫ ਕਿਸ ਕਿਹੜੇ ਇਨਸਾਫ ਦੀ ਗੱਲ ਕਰ ਰਹੇ ਹੋ ਮੈਨੂੰ ਇਨਸਾਫ ਤੁਸੀਂ ਤੁਹਾਡਾ ਅੱਜ ਇਹ ਡਿਬੇਟ ਹੈ ਵੀ ਇਨਸਾਫ ਨਹੀਂ ਮਿਲਿਆ ਕਿਸ ਰੂਲ ਕਿਸ ਲਾਅ ਕਿਸ ਚੀਜ਼ ਦਾ ਇਨਸਾਫ ਨਹੀਂ ਫਿਰ ਆਰਮੀ ਦਾ ਐਕਸ਼ਨ ਸੀ ਫਿਰ ਕੌਮ ਵੀ ਆਪਸ ਵਿੱਚ ਲੜਦੀ ਨਾ ਮਾਨ ਸਾਹਿਬ ਮੈਂ ਤੁਹਾਡੇ ਕੋਲ ਲੜਦਾ ਜਿਹੜੇ ਆਪਸ ਵਿੱਚ ਤਲਵਾਰ ਕਿਰਪਾਨਾਂ ਕੱਢਦੇ ਆ ਉੱਥੇ ਕਿਰਪਾਨਾਂ ਦੀ ਜਿਹੜੀ ਗੱਲ ਹੈ ਕਿਰਪਾਨ ਇਜ਼ ਅ ਸਿੰਬਲ ਜਿਵੇਂ ਪ੍ਰੋਫੈਸਰ ਸਾਹਿਬ ਨੇ ਦੱਸਿਆ ਡਾਕਟਰ ਲੋਨੇ ਇਜ਼ ਅ ਸਿੰਬੋਲਿਕ ਸਿੰਬਲ ਸਿੱਖਾਂ ਦਾ ਜਿਦਨ ਸਭ ਤੋਂ ਜਿਹੜੀ ਅਦਰ ਵਿੰਗ ਹੈ ਉਹ ਬੀਜੇਪੀ ਹੈ ਨਾ ਜੀ ਜਿਦਨ ਬਾਦਲ ਸਾਹਿਬ ਇਹਨਾਂ ਨੂੰ ਮੋਦੀ ਨੂੰ ਪੰਜਾਬ 'ਚ ਲਿਆਉਂਦੇ ਆ ਕਿਰਪਾਨ ਹੀ ਹੱਥ 'ਚ ਫੜਾਉਂਦੇ ਆ ਕਿਰਪਾਨ ਸਾਡਾ ਸਿੰਬਲ ਹੈ ਬੜੇ ਕਲੀਅਰਲੀ ਇਹਨਾਂ ਨੇ ਐਕਸਪਲੇਨ ਕੀਤੀ ਜਾਂਦੀ ਹੈ ਤਲਵਾਰ ਦਿੱਤੀ ਜਾਂਦੀ ਕਿਹਨੂੰ ਕਿਰਪਾਨ ਸਿੱਖ ਤਾਂ ਹਮੇਸ਼ਾ ਕਿਰਪਾਨ ਦਿੰਦਾ ਹੈ ਅੱਛਾ ਇੱਕ ਮਿੰਟ ਮੈਨੂੰ ਲੈਟ ਮੀ ਕੰਪਲੀਟ ਠੀਕ ਹੈ ਨਾ ਜੀ ਜਿੱਥੋਂ ਤੱਕ ਤੁਸੀਂ ਖਾਲਿਸਤਾਨ ਦੀ ਗੱਲ ਕਰਦੇ ਹੋ ਖਾਲਿਸਤਾਨ ਦਾ ਜਿਹੜਾ ਇਸ਼ੂ ਹੈ ਉਹ ਇਨਫੈਕਟ ਰੈਸੀਪ੍ਰੋਕੇਟ ਬਲੂ ਸਟਾਰ ਤੋਂ ਸ਼ੁਰੂ ਹੋਇਆ ਅਨ ਨੰਬਰ ਆਫ ਸਨ ਜਰਨੈਲ ਸਿੰਘ ਨੂੰ ਰਿਪੋਰਟਰ ਪੁੱਛਦੇ ਤੁਸੀਂ ਖਾਲਿਸਤਾਨ ਮੰਗਦੇ ਹੋ ਉਹ ਕਹਿੰਦੇ ਅੱਜ ਤਾਂ ਨਹੀਂ ਮੰਗਦੇ ਜੇ ਦੇ ਦੇਣਗੇ ਮਨਾ ਨਹੀਂ ਕਰਾਂਗੇ ਬਟ ਜੇ ਫੌਜ ਇੱਥੇ ਵੜੇ ਆਈ ਉਦੋਂ ਬਾਅਦ ਖਾਲਿਸਤਾਨ ਪੱਕਾ ਸੋ ਇਟ ਹੈਜ਼ ਬੀਨ ਅ ਰੈਸੀਪ੍ਰੋਕਲ ਜੋ ਇਹਨਾਂ ਨੇ ਕੀਤਾ ਉਹਦੇ ਰਿਸਪੋਂਸ 'ਤੇ ਹੈ ਬਾਕੀ ਜਿਹੜਾ ਤੁਸੀਂ ਕਹਿੰਦੇ ਹੋ ਵੀ ਜਿੰਨੀ ਡਿਸਟਰਕਸ਼ਨ ਜਿੰਨੀ ਬੇਅਦਬੀ ਦਰਬਾਰ ਸਾਹਿਬ ਦੀ ਹਿੰਦੁਸਤਾਨ ਦੀ ਫੌਜ ਨੇ ਕਰਤੀ ਨੋ ਕੰਪਨਸੇਸ਼ਨ ਕੋਈ ਕੰਪਨਸੇਸ਼ਨ ਉਹ ਇਨਸਾਫ ਨਹੀਂ ਦੇ ਸਕਦਾ ਉਹ ਪੂਰ ਨਹੀਂ ਸਕਦੀ ਉਸ ਨਹੀਂ ਜੀ ਨਹੀਂ ਪੂਰ ਸਕਦਾ ਠੀਕ ਹੈ ਡਾਟੇ ਲੋ ਹਾਂਜੀ ਹਾਂ ਤੁਸੀਂ ਕੀ ਕਹਿਣਾ ਚਾਹ ਰਹੇ ਸੀ ਮੈਂ ਇੱਕ ਤਾਂ ਗੱਲ ਥੋੜਾ ਸੰਖੇਪ ਵਿੱਚ ਮੇਰਾ ਛੋਟਾ ਵੀਰ ਕਹਿ ਲਓ ਬੱਚਾ ਕਹਿ ਲਓ ਬਰਾੜ ਸਾਹਿਬ ਨੂੰ ਕਹਿੰਦਾ ਚੈਂਚਲ ਸਾਹਿਬ ਬੜੇ ਇੱਕ ਰਿਸਪੈਕਟਡ ਬੰਦੇ ਆ ਬੜੇ ਇਮਾਨਦਾਰ ਇਹਨਾਂ ਦਾ ਟਰੈਕ ਰਿਕਾਰਡ ਆਈ ਹੈਵ ਨੋਨ ਹਿਮ ਫੋਰ ਦਾ ਲਾਸਟ 40-50 ਈਅਰਸ ਥੋੜ੍ਹੀ ਜਿਹੀ ਪੇਸ਼ੈਂਸ ਰੱਖੋ ਇਸ ਤਰ੍ਹਾਂ ਨਾ ਇਹਨਾਂ ਨੂੰ ਮਤਲਬ ਲਫਜ਼ ਨਾ ਪਲੀਜ਼ ਫੋਰ ਗੋਡ ਸੇਕ ਆਈ ਐਮ ਰਿਕੁਐਸਟਿੰਗ ਯੂ ਐਜ਼ ਯੋਰ ਐਲਡਰ ਆਈ ਐਮ ਰਿਕੁਐਸਟਿੰਗ ਯੂ ਪਲੀਜ਼ ਡੋਂਟ ਬੀ ਪ੍ਰੋਵੋਕਡ ਅੱਛਾ ਹੁਣ ਗੱਲ ਇਹ ਆ ਵੀ ਇਹ ਇੱਕ ਘੱਲੂਕਾਰੇ ਦਾ ਜਿਹੜਾ ਦਿਵਸ ਆ ਇਸ ਗੱਲ 'ਤੇ ਇਤਰਾਜ਼ ਹੈ ਨਾ ਮੈਂ ਪੁੱਛਣਾ ਚਾਹੁੰਦਾ ਜਿਹੜੇ ਇਤਰਾਜ਼ ਕਰਦੇ ਆ ਰਾਵਣ ਕੌਣ ਸੀ ਹਰ ਸਾਲ ਰਾਮਲੀਲਾ ਕੀਤੀ ਜਾਂਦੀ ਆ ਉਸ ਰਾਵਣ ਨੂੰ ਸਾੜਿਆ ਜਾਂਦਾ ਫੂਕਿਆ ਜਾਂਦਾ ਉਹਦੇ
ਵਿਚਾਰੇ ਦੇ ਪੁਤਲੇ ਬਣਾ ਕੇ ਉਹਦੇ 'ਚ ਬੰਬ ਸਿੱਟੇ ਜਾਂਦੇ ਆ ਅਤੇ ਕੀ ਨਹੀਂ ਉਹ ਮਿਥੀਕਲ ਕੈਰੈਕਟਰ ਉਸ ਦੇ ਵਿੱਚੋਂ ਰਮਾਇਣ ਨਿਕਲੀ ਨਾ ਉਹ ਰਮਾਇਣ ਦਾ ਇੱਕ ਕੈਰੈਕਟਰ ਹੈ ਤੋ ਉਸ ਇੱਕ ਕੈਰੈਕਟਰ ਨੂੰ ਤੁਸੀਂ ਇੰਨਾ ਜ਼ਿਆਦਾ ਕੰਡੈਮ ਕਰ ਰਹੇ ਹੋ ਕਿੰਨੇ ਮੈਸਿਵ ਸਕੇਲ 'ਤੇ ਕਰ ਰਹੇ ਹਰ ਜਗ੍ਹਾ ਹਰ ਛੋਟੇ ਛੋਟੇ ਕਸਬਿਆਂ 'ਚ ਕਿੰਨਾ ਪੈਸਾ ਖਰਚ ਕੀਤਾ ਜਾ ਰਿਹਾ ਸਿੱਖਾਂ ਨੂੰ ਕਿਹਾ ਜਾ ਰਿਹਾ ਭੁੱਲ ਜਾਓ ਸਿੱਖਾਂ ਨੂੰ ਕਿਹਾ ਜਾ ਰਿਹਾ ਵੀ ਇਹ ਕੁਛ ਵੀ ਨਹੀਂ ਸੀ ਮੈਂ ਸਮਝਦਾ ਜੇ ਸਿੱਖ ਇਹ ਭੁੱਲ ਜਾਣਗੇ ਸਿੱਖ ਇਤਿਹਾਸ ਦੇ ਵਿੱਚੋਂ ਮਿੱਟ ਜਾਣਗੇ ਇਹ ਨਾ ਭੁੱਲਣ ਵਾਲੀ ਘਟਨਾ ਸਿੱਖਾਂ ਦੇ ਲਈ ਜਿਹੜੀਆਂ ਕੌਮਾਂ ਆਪਣੇ ਨਾਲ ਹੋਈਆਂ ਨਜਾਇਜ਼ ਚੀਜ਼ਾਂ ਨੂੰ ਤੱਕਿਆਂ ਨੂੰ ਜ਼ੁਲਮ ਓ ਸਿਤਮ ਨੂੰ ਭੁੱਲ ਜਾਂਦੀਆਂ ਉਹ ਕੌਮਾਂ ਇਤਿਹਾਸ ਦੇ ਵਿੱਚੋਂ ਮਿੱਟ ਜਾਂਦੀਆਂ ਇੱਕ ਸਵਾਲ ਦਾ ਜਵਾਬ ਦੇ ਦਿਓ ਪਲੀਜ਼ ਤੁਸੀਂ ਹਮੇਸ਼ਾ ਇਸ ਪੈਨਲ ਦੇ ਵਿੱਚ ਆ ਕੇ ਕਹਿੰਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬੀ ਪਾਰਟੀ ਬਣ ਚੁੱਕਿਆ ਉਹ ਸਿੱਖਾਂ ਦੇ ਮੁੱਦੇ ਨਹੀਂ ਚੱਕਦੇ ਗੇ ਜੇ ਹੁਣ ਸ਼੍ਰੋਮਣੀ ਅਕਾਲੀ ਦਲ ਇਹ ਡਿਮਾਂਡ ਕਰਦਾ ਹੈਗਾ ਜਾ ਕੇ ਮੈਮੋਰੈਂਡਮ ਉੱਥੇ ਦਿੰਦਾ ਹੈਗਾ ਹੁਣ ਇਹਨਾਂ ਨੇ ਤੁਹਾਡੀ ਇੱਕ ਹੋਰ ਡਿਮਾਂਡ ਆ ਜਿਹੜੀ ਡੀ ਕੋਡ ਵਾਲੀ ਉਹ ਵੀ ਇਹਨਾਂ ਨੇ ਕਿਹਾ ਵੀ ਅਸੀਂ ਜਾ ਕੇ ਪਾਰਟੀ ਵੱਲੋਂ ਉਠਾਵਾਂਗੇ ਉਸ ਦੇ ਬਾਵਜੂਦ ਵੀ ਤੁਹਾਨੂੰ ਕਿਉਂ ਇਹ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਲਈ ਕੰਮ ਨਹੀਂ ਕਰਦਾ ਦੇਖੋ ਜੇ ਸ਼੍ਰੋਮਣੀ ਅਕਾਲੀ ਦਲ ਵਾਲੇ ਚਲੋ ਮੈਂ ਉਹਨੂੰ ਕੁਛ ਵੀ ਕਹਿ ਲਓ ਤੁਸੀਂ ਜੇ ਬੀਬੀ ਜੀ ਉੱਥੇ ਜਾ ਕੇ ਮੋਦੀ ਤੋਂ ਇਹ ਗੱਲ ਡੀ ਕੋਡ ਕਰਾ ਲੈਣ ਕਿਸੇ ਗੱਲ ਦੀ ਲੋੜ ਨਹੀਂ ਸਾਨੂੰ ਸਾਡੇ ਸਾਹਮਣੇ ਆਜੂਗਾ ਦੁੱਧ ਕਿੱਥੇ ਆ ਪਾਣੀ ਕਿੱਥੇ ਆ ਕਿੰਨਾ ਦੁੱਧ ਆ ਕਿੰਨਾ ਪਾਣੀ ਆ ਕਿੰਨੀ ਮਿਲਾਵਟ ਬੰਗਾਲ ਦੇ ਲੋਕ ਸੁਭਾਸ਼ ਚੰਦਰ ਬੋਸ ਦੇ ਜਿਹੜੇ ਡਾਕੂਮੈਂਟਸ ਆ ਉਹਨਾਂ ਨੂੰ ਡੀ ਕੋਡ ਕਰਾ ਸਕਦੇ ਆ ਤਾਂ ਬੀਬੀ ਜੀ ਉੱਥੇ ਬੈਠੇ ਕੀ ਕਰਦੇ ਰਹੇ ਉਹਨਾਂ ਨੂੰ ਚਾਹੀਦਾ ਕਿ ਧੜੱਲੇ ਦੇ ਨਾਲ ਕਹਿਣ ਕਿ ਸਾਡੀ ਸ਼ਾਖ ਮਿੱਟਦੀ ਜਾ ਰਹੀ ਆ ਸਾਡੀ ਪਾਰਟੀ ਖਤਮ ਹੋ ਗਈ ਜਿਹਦਾ ਬੜਾ ਵੱਡਾ ਲੰਬਾ ਇਤਿਹਾਸ ਆ ਤੇ ਸਾਨੂੰ ਜੇ ਤੁਸੀਂ ਕੁਛ ਦਓਗੇ ਨਹੀਂ ਤਾਂ ਅਸੀਂ ਖਾਲੀ ਹੱਥ ਕਿਸ ਤਰੀਕੇ ਨਾਲ ਇੱਕ ਛੋਟਾ ਬ੍ਰੇਕ ਲੈਣਾ ਬ੍ਰੇਕ ਤੋਂ ਵਾਪਸ ਆਵਾਂਗੇ ਇਸ ਸਵਾਲ ਤੇ ਵਾਪਸ ਆਵਾਂਗੇ ਜਿਹੜੇ ਡਾਕੂਮੈਂਟਸ ਹੈਗੇ ਆ ਜਿਹੜੇ ਦਸਤਾਵੇਜ਼ ਹੈਗੇ ਉਹ ਡੀ ਕੋਡ ਕਿਵੇਂ ਕੀਤੇ ਜਾ ਸਕਦੇ ਆ ਕਿਵੇਂ ਡਿਮਾਂਡ ਆ ਉਹ ਜਿਹੜੀ ਅੱਗੇ ਵਧਾਈ ਜਾ ਸਕਦੀ ਆ ਬ੍ਰੇਕ ਤੋਂ ਵਾਪਸ ਆ ਕੇ ਸਵਾਲ ਹੋਵੇਗਾ ਜ਼ਰੂਰ ਸ਼੍ਰੋਮਣੀ ਅਕਾਲੀ ਦਲ ਨੂੰ ਵੱਡਾ ਸਵਾਲ ਸੀ ਇਹ ਪੁੱਛ ਰਹੇ ਹਾਂ ਸਾਕਾ ਨੀਲਾ ਤਾਰਾ ਦੇ 35 ਸਾਲ ਬਾਅਦ ਵੀ ਸਿੱਖਾਂ ਨੂੰ ਇਨਸਾਫ਼ ਕਿਉਂ ਨਹੀਂ ਮਿਲਿਆ ਅਤੇ ਡਾਕਟਰ ਲੋਕ ਕਹਿੰਦੇ ਆ ਕਿ ਇਹਨੂੰ ਘੱਲੂਘਾਰਾ ਸ਼ਬਦ ਵਰਤੋ ਸੀ ਘੱਲੂਘਾਰਾ ਦੇ 35 ਸਾਲ ਬਾਅਦ ਵੀ ਸਿੱਖਾਂ ਨੂੰ ਇਨਸਾਫ਼ ਕਿਉਂ ਨਹੀਂ ਮਿਲਿਆ ਗਾ ਇਸ ਸ਼ਬਦ ਦੇ ਨਾਲ ਹੀ ਅਸੀਂ ਅੱਗੇ ਵੱਧਦੇ ਹੈਗੇ ਚੰਦ ਸਿੰਘ ਬਰਾੜ ਘੱਲੂਘਾਰਾ ਦੇ ਇਨਸਾਫ਼ ਦੇ ਲਈ ਜਿਹੜੇ ਡਾਕੂਮੈਂਟਸ ਡੀ ਕਲਾਸੀਫਾਈ ਦੀ ਗੱਲ ਹੋ ਰਹੀ ਹੈ ਉਸ ਦੇ ਲਈ ਮੰਗ ਕਰ ਰਹੇ ਕਿ ਕੇਂਦਰੀ ਮੰਤਰੀ ਹਰਸਿਮਰਤ ਬਾਦਲ ਪ੍ਰਧਾਨ ਮੰਤਰੀ ਸਾਹਿਬ ਕੋਲ ਇਹ ਮੁੱਦਾ ਰੱਖਣ ਜੋ ਇਹ ਕਰ ਜਾਂਦੇ ਆ ਸ਼੍ਰੋਮਣੀ ਅਕਾਲੀ ਦਲ ਉੱਤੇ ਜਿਹੜੇ ਦਾਗ ਲਾਏ ਜਾ ਰਹੇ ਆ ਕਿ ਉਹ ਪੰਜਾਬੀ ਪਾਰਟੀ ਬਣ ਚੁੱਕਿਆ ਸਿੱਖਾਂ ਦੇ ਮੁੱਦੇ ਨਹੀਂ ਚੱਕਦੇ ਅਸੀਂ ਸਭ ਛੱਡ ਦੇਵਾਂਗੇ ਪਹਿਲੀ ਗੱਲ ਤਾਂ ਮੈਂ ਇੱਕ ਬੇਨਤੀ ਕਰਦੇ ਹਾਂ ਢਿੱਲੋਂ ਸਾਹਿਬ ਨੇ ਮੈਨੂੰ ਇੱਕ ਵਾਰੀ ਰਿਕੁਐਸਟ ਸ਼ਬਦ ਵਰਤਿਆ ਮੇਰੇ ਲਈ ਸ਼ਰਮਿੰਦਗੀ ਦਾ ਬਾਇਸ ਹੈ ਕਿ ਮੈਨੂੰ ਜੇ ਕਿਸੇ ਕੌੜੇ ਸ਼ਬਦ ਬੋਲਣੇ ਪੈਂਦੇ ਆ ਤਾਂ ਬੜੇ ਪ੍ਰੇਮਣ ਨਾਲ ਬੋਲਣੇ ਪੈਂਦੇ ਆ ਪਰ ਜੇ ਐਡੇ ਆਪਣੇ ਆਪ ਨੂੰ ਸੀਨੀਅਰ ਕਹਿਣ ਵਾਲੇ ਅਤੇ ਉਮਰ 'ਚ ਵੀ ਸੀਨੀਅਰ ਨੇ ਸੀਨੀਅਰ ਕਿੰਨੇ ਨੇ ਚਲੋ ਮੈਂ ਇਸ ਪੈਮਾਨੇ 'ਚ ਨਹੀਂ ਆਉਂਦਾ ਮੈਂ ਤਾਂ ਇਹ ਕਹੂੰਗਾ ਕਿ ਤੁਸੀਂ ਜਿਹੜੀ ਅੱਜ ਸ਼੍ਰੀ ਅਕਾਲ ਤਖ਼ਤ ਸਾਹਿਬ 'ਤੇ ਹਮਲੇ 'ਤੇ ਚਰਚਾ ਹੋ ਰਹੀ ਹੈ ਔਰ ਤੁਸੀਂ ਬਿਨਾਂ ਕਿਸੇ ਸਬੂਤਾਂ ਤੋਂ ਬਿਨਾਂ ਕਿਸੇ ਗੱਲ ਤੋਂ ਕਿਸੇ ਪਾਰਟੀ ਨੂੰ ਐਵੇਂ ਹੀ ਅਕਿਊਜ਼ਡ ਬਣਾ ਦਿਉ ਉਹਨਾਂ ਦੀ ਪਾਰਟੀ 'ਤੇ ਕੋਈ ਗੱਲ ਉਂਗਲ ਖੜੀ ਨਾ ਕਰੋ ਚੰਗੀ ਤਰ੍ਹਾਂ ਫਿਰ ਉਦੋਂ ਬਾਅਦ ਵੀ ਹੁਣ ਕਦੇ ਮੰਗ ਨਹੀਂ ਉਠਾਈ ਮੈਂ ਇੱਕ ਬੇਨਤੀ ਕਰਦੇ ਹਾਂ ਕਿ ਇਹ ਸਾਨੂੰ ਕੋਈ ਨਹੀਂ ਭੰਡਦਾ ਅਸੀਂ ਆਪ ਹੀ ਹਾਂ ਇੱਕ ਦੂਜੇ ਨੂੰ ਭੰਡਣ ਵਾਲੇ ਤੀਜਾ ਕੋਈ ਨਹੀਂ ਸਾਨੂੰ ਭੰਡ ਸਕਦਾ ਜਦੋਂ ਦਾ 84 ਦਾ ਕਤਲੇਆਮ ਹੋਇਆ ਜਾਂ ਦਰਬਾਰ ਸਾਹਿਬ 'ਤੇ ਅਟੈਕ ਹੋਇਆ ਜੋ ਵੀ ਭਾਵੇਂ ਧਰਮੀ ਫੌਜੀ ਸੀ ਉਹਨਾਂ ਨੂੰ ਜੋ ਫੈਸਿਲੀਟੇਟ ਕੀਤਾ SGPC ਨੇ ਕੀਤਾ ਜੋ ਵੀ ਕੇਸ ਲੜੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲੜੇ ਔਰ ਇੱਥੋਂ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਖਾਤੇ 'ਚੋਂ ਵੀ ਜਿਹੜੀਆਂ ਹੈਗੀਆਂ ਫੀਸਾਂ ਤੱਕ ਜਾਂਦੀਆਂ ਰਹੀਆਂ ਵਕੀਲਾਂ ਦੀਆਂ ਇੱਦੋਂ ਵੱਡੀ ਲੜਾਈ ਹੋਰ ਕੌਣ ਲੜ ਸਕਦਾ ਔਰ ਕਿਹਨੇ ਲੜੀ ਹੈ ਜੇ ਕੋਈ ਹੋਰ ਕੋਈ ਬਾਂਹ ਕਰਕੇ ਕਰੇ ਖੜਾ ਹੋ ਕੇ ਕਵੇ ਵੀ ਭਾਈ ਕਿਹਨੇ ਲੜੀ ਹੈ ਇਸ ਕਰਕੇ ਮੈਂ ਇੱਕ ਬੇਨਤੀ ਇਹ ਗੱਲ ਦੀ ਕਰੂੰਗਾ ਕਿ ਆਪਾਂ ਨੂੰ ਇੱਥੇ ਸਗੋਂ ਦੀ ਇਸ ਟੇਬਲ 'ਤੇ ਤਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਉਸ ਦਿਨ ਦੇ ਉੱਤੇ ਜੋ ਵਰਤਾਰਾ ਹੋਇਆ ਸਾਰੀ ਸਾਡੀ ਸਿੱਖ ਕੌਮ ਨਾਲ ਹੋਇਆ ਇਹ ਵੀ ਸਿੱਖ ਹੈ ਮੈਂ ਇਹ ਵੀ ਸਿੱਖ ਹੈ ਮੈਂ ਵੀ ਸਿੱਖ ਹੈ ਇਹ ਵੀ ਸਿੱਖ ਹੈ ਉਹਦੇ ਬਾਰੇ ਚਰਚਾ ਕਰਨੀ ਚਾਹੀਦੀ ਹੈ ਔਰ ਇਹਦੇ ਬਾਰੇ ਅੱਜ ਬੜੀ ਵੱਡੀ ਇਹ ਗੱਲ ਨਿਕਲੀ ਹੈ ਮੈਂ ਭਾਵੇਂ ਛੋਟੀ ਉਮਰ ਦਾ ਔਰ ਸਿਆਸਤ 'ਚ ਭਾਵੇਂ ਬੜੀ ਦੇਰ ਦਾ ਫਿਰਦਾ ਪਰ ਆਹ ਸ਼ਬਦ ਮੇਰੇ ਪਹਿਲੀ ਵਾਰੀ ਸਾਹਮਣੇ ਆਏ ਆ ਕੀ ਕਰ ਸਕਦੇ ਹਾਂ ਕੀ ਨਹੀਂ ਕਰ ਸਕਦੇ ਕੀ ਅੱਗੇ ਹੋਊਗਾ ਇਹ ਸਾਰਾ ਕੁਝ ਗਰਭ 'ਚ ਹੈ ਪਰ ਮੈਂ ਬੇਨਤੀ ਇਸ ਗੱਲ ਦੀ ਕਰਦਾ ਕਿ ਹਰ ਹਾਲਤ ਦੇ ਵਿੱਚ ਇਸ ਚੀਜ਼ ਦੀ ਮੰਗ ਨੂੰ ਅਸੀਂ ਉਠਾਵਾਂਗੇ ਔਰ ਕੋਸ਼ਿਸ਼ ਕਰਾਂਗੇ ਤੁਸੀਂ ਜਿਹੜੀ ਗੱਲ ਕਹਿ ਰਹੇ ਹੋ ਤੁਹਾਡੀ ਪਾਰਟੀ ਨੂੰ ਤਾਂ ਸਭ ਕੁਝ ਪਤਾ ਹੈਗਾ ਤੁਸੀਂ ਕਹਿ ਰਹੇ ਹੋ ਕਿ ਚਲੋ ਮੈਨੂੰ ਪਹਿਲੀ ਵਾਰੀ ਪਤਾ ਲੱਗਿਆ ਬਰਾੜ ਸਾਹਿਬ ਮੈਂ ਇੱਕ ਬੇਨਤੀ ਤੁਹਾਨੂੰ ਕਰਦਾ ਤੁਸੀਂ ਹੁਣੇ ਇਹ ਗੱਲ ਕਹੀ ਆ ਵੀ ਅਸੀਂ ਵਕੀਲ ਅੰਗੇਜ ਕੀਤੇ ਉਹਨਾਂ ਲਈ ਕੀਤੇ ਇਹਨਾਂ ਲਈ ਕੀਤੇ ਉਹਨਾਂ ਲਈ ਕੀਤੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਇੱਕ ਵਕੀਲ ਬੜਾ ਸੀਨੀਅਰ ਅੰਗੇਜ ਕਰੋ ਜਿਹਦੇ ਨਾਲ ਇਹ ਗਵਰਨਮੈਂਟ ਦੇ ਉੱਤੇ ਕੇਸ ਕਰੋ ਕਿ ਤੁਸੀਂ ਸਾਡੇ
ਜਿਹੜੇ ਜਿਹੜੇ ਪੇਪਰ ਆ ਉਹਨਾਂ ਨੂੰ ਡੀਕਲਾਸੀਫਾਈ ਕਰੋ ਫੋਰ ਸਾਈ ਇਹ ਵੀ ਕਰ ਸਕਦੇ ਹੋ ਤੁਸੀਂ ਕਿਉਂਕਿ ਕਾਨੂੰਨ ਇਸ ਡੈਫੀਨਿਟਲੀ ਕੇਸ ਕਰ ਸਕਦੇ ਡੈਫੀਨਿਟਲੀ ਦੇ ਚੰਦ ਜੀ ਬਰਾੜ ਇਹ ਥੋੜਾ ਜਿਹਾ ਤੁਸੀਂ ਜੇ ਸਮਝ ਲਓ ਲੀਗਲ ਚੀਜ਼ ਹੋਣੀ ਹੈ ਜੀ ਹੋਜੂ ਹਾਂਜੀ ਇਟਸ ਅ ਰਿਟ ਰਿਟ ਜੋ ਵੀ ਹੈ ਸੁਪਰੀਮ ਕੋਰਟ ਦੀ ਪਰ ਉਹ ਵਕੀਲ ਹੋਵੇ ਸਮਝਦਾਰ ਡਾਕਟਰ ਸਾਹਿਬ ਤੁਸੀਂ ਪਾਰਟੀ ਦੇ ਬਿਹਾਫ ਤੇ ਹੁਣੇ ਤਾਂ ਨਹੀਂ ਕਹਿ ਸਕਦੇ ਕਿ ਇਸ ਤੋਂ ਬਾਅਦ ਸਾਨੂੰ ਰਿਸਪੌਂਡ ਕਰੋਗੇ ਰਿਸਪੌਂਡ ਕਰੋਗੇ ਨਾ ਇਸ ਤੋਂ ਬਾਅਦ ਪਾਰਟੀ 'ਚ ਗੱਲ ਕਰਕੇ ਹੀ ਹੋ ਸਕਦੀ ਹੈ ਕਿਉਂਕਿ ਮੈਂ ਇੱਥੇ ਇਕੱਲਾ ਕੋਈ ਅਥਾਰਟੀ ਨਹੀਂ ਯੂ ਪੁੱਟ ਦਿਸ ਪੁਆਇੰਟ ਇਨ ਦਾ ਪਾਰਟੀ ਹਾਂਜੀ ਚੰਦ ਬੋਸ ਇੱਕ ਗੱਲ ਕਹਿਣੀ ਚਾਹੁੰਦਾ ਸਪੋਕਸਮੈਨ ਪ੍ਰਵਕਤਾ ਬਰਾੜ ਸਾਹਿਬ ਹੈ ਇਹ ਮੈਨੂੰ ਜੋ ਮਰਜ਼ੀ ਕਹੀ ਜਾਣ ਇਹ ਜੋ ਮਰਜ਼ੀ ਮੈਨੂੰ ਗਾਲਾਂ ਕੱਢੀ ਜਾਣ ਮੇਰੇ ਤੇ ਕੋਈ ਅਸਰ ਨਹੀਂ ਕਿਉਂਕਿ ਮੈਂ ਤੁਹਾਡੇ ਵੀ ਕਿਸੇ ਦਾ ਨਾਮ ਲੈਣ ਨਾਲ ਕਿਸੇ ਤੇ ਅਸਰ ਨਹੀਂ ਹੁੰਦਾ ਆਪਾਂ ਆਪਾਂ ਨਿੱਜੀ ਨਾਮ ਲਈਏ ਆਪਾਂ ਮਸਲੇ ਤੇ ਆ ਜਾਈਏ ਨਿੱਜੀ ਨਾਮ ਲਈਏ ਆਪਾਂ ਛੱਡੀਏ ਇਸ ਚੀਜ਼ ਨੂੰ ਮੈਂ ਸੱਚ ਕੀ ਤੋਂ ਸੱਚ ਬੇਟਾ ਤੁਹਾਡੇ ਨਾਲ ਪਾਰਟੀ ਨਾਲ ਮੇਰਾ ਕੋਈ ਸੰਬੰਧ ਨਹੀਂ ਤੁਹਾਡੇ ਨਾਲ ਪਾਰਟੀ ਨਾਲ ਮੇਰਾ ਕੋਈ ਸੰਬੰਧ ਨਹੀਂ ਤੁਸੀਂ ਬੜੇ ਸੀਨੀਅਰ ਹੋ ਆਪਾਂ ਨਿੱਜੀ ਨਾਮ ਲਈਏ ਆਪਾਂ ਮਸਲੇ ਤੇ ਆ ਜਾਈਏ ਮਸਲੇ ਤੇ ਆ ਜਾਈਏ ਟਾਈਮ ਸ਼੍ਰੋਮਣੀ ਅਕਾਲੀ ਦਲ ਜਿਹੜਾ ਕਮਿਟਮੈਂਟ ਕਰ ਰਿਹਾ ਹੈਗਾ ਸ਼੍ਰੋਮਣੀ ਅਕਾਲੀ ਦਲ ਇਸ ਕਮਿਟਮੈਂਟ ਤੇ ਅੱਗੇ ਵੱਧ ਸਕਦਾ ਕਿ ਨਹੀਂ ਵੱਧ ਸਕਦਾ ਦੇਖੋ ਡੀਕਲਾਸੀਫਾਈ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਢਿੱਲੋਂ ਸਾਹਿਬ ਦੇ ਕਹਿਣ ਤੇ ਨਹੀਂ ਮੰਗਣਾ ਚਾਹੀਦਾ ਉਹਨਾਂ ਨੂੰ ਆਪਣੇ ਆਪ ਕਈ ਸਾਲਾਂ ਤੋਂ ਪਹਿਲੇ ਮੰਗਣਾ ਚਾਹੀਦਾ ਜਦੋਂ ਦੀ ਉਹ ਡੇਟ ਖਤਮ ਹੋਈ 25 ਸਾਲ ਤੇ ਹੁੰਦਾ ਆਪਣੇ ਆਪ ਮੰਗਣਾ ਚਾਹੀਦਾ ਇਹ ਜਿਹੜੀਆਂ ਅਸੀਂ ਸਾਰੀਆਂ ਗੱਲਾਂ ਅਸੀਂ ਕਹਾਂਗੇ ਪੂਰੇ ਹੋਣ ਤੋਂ ਬਾਅਦ ਇਹਨਾਂ ਦੀ ਖੂਬਸੂਰਤੀ ਇਹ ਹੈ ਕਿ ਇਹ ਆਪਣੀ ਪਾਰਟੀ ਦੇ ਬਿਹਾਫ ਤੇ ਉਹਨਾਂ ਦਾ ਪਤਾ ਨਹੀਂ ਕੀ ਸਟੈਂਡ ਹੈ ਇਸ ਮੁੱਦੇ 'ਤੇ ਇਹ ਕਹਿ ਰਹੇ ਹਾਂ ਅਸੀਂ ਕਰਵਾਵਾਂਗੇ ਸਵਾਲ ਇਹ ਹੈ ਵੀ ਇਹ ਜਿਹੜਾ ਹੋਣਾ ਇਹ ਇੱਕ ਕਾਨੂੰਨ ਦੀ ਧਾਰਾ ਕੌਨਸਟੀਟਿਊਸ਼ਨਲ ਚੀਜ਼ ਹੈ ਜਿਹੜੀ ਸਿੰਧਲੀ ਸਰਕਾਰਾਂ ਆਪਣੇ ਆਪ ਡੀਕਲਾਸੀਫਾਈ ਕਰੀ ਜਾਂਦੀਆਂ ਰੈਕਰਡਸ ਜਿਹੜੇ ਸਮਾਂ ਵਿਆਹ ਚੁੱਕੇ ਹੁੰਦੇ ਆ ਲੇਕਿਨ ਇਹ ਡੀਕਲਾਸੀਫਾਈ ਨਹੀਂ ਹੋਣਾ ਉਹਦਾ ਮੈਂ ਤੁਹਾਨੂੰ ਰੀਜ਼ਨ ਦੱਸਦਾ ਚਾਹੇ ਇਹ ਮੰਗ ਵੀ ਲੈਣ ਇਹਨਾਂ ਕੋਲ ਇੰਨੀ ਸ਼ਕਤੀ ਨਹੀਂ ਕਿ ਮੋਰਚਾ ਲਾਉਣ ਕੇ ਵੀ ਅਸੀਂ ਇਹ ਡੀਕਲਾਸੀਫਾਈ ਕਰੋ ਅਸੀਂ ਸਪੋਰਟ ਵਿਦਡਰਾ ਕਰਦੇ ਹਾਂ ਬੀਬੀ ਹਰਸਿਮਰਤ ਕੌਰ ਰਿਜ਼ਾਈਨ ਦਿੰਦੀ ਹੈ ਅਤੇ ਬਾਹਰ ਆਉਂਦੀ ਹੈ ਡੀਕਲਾ ਕਿਉਂ ਇਹ ਜਿਹੜੇ ਲੋਕ ਉੱਥੇ ਪਹੁੰਚਦੇ ਨੇ ਮੈਂ ਵੀ ਉੱਥੇ ਰਿਹਾ 5 ਸਾਲ ਮੈਂ ਵੀ ਇਹ ਦੇਖਣ ਜਾਂਦਾ ਸੀ ਇਹ ਜਿਹੜੇ ਲੋਕ ਕਿਰਪਾਨਾਂ ਲੈ ਕੇ ਜਾਂਦੇ ਪਹਿਲੇ ਤਾਂ ਮੈਂ ਦੱਸਣਾ ਚਾਹੁੰਦਾ ਕਿ ਗੁਰੂ ਸਾਹਿਬ ਦੀ ਜਿਹੜੀ ਕਿਰਪਾਨ ਹੈ ਇਹ ਨਿਹੱਥੇ ਦੀ ਬਲਹੀਨ ਦੀ ਉਹਦੇ ਹੱਕ ਵਿੱਚ ਲੜਨ ਵਾਲੀ ਕਿਰਪਾਨ ਹੈ ਕਿਰਪਾਨ ਹਾਂਜੀ ਉਹਨੂੰ ਇਸ ਕਰਕੇ ਕਿਰਪਾ ਕਿਰਪਾ ਪਾਨ ਅੱਛਾ ਦੂਜਾ ਜਿਹੜੇ ਲੋਕ ਉੱਥੇ ਜਾਂਦੇ ਨੇ ਉਹ ਕੌਣ ਹਨ ਉਹਨਾਂ ਦੇ ਅੰਦਰ ਇੰਨੀ ਅੱਗ ਕਿਉਂ ਹੈ ਕਿ ਨਾਅਰੇਬਾਜ਼ੀ ਹੁੰਦੀ ਹੈ ਕਿਉਂਕਿ ਉਹਨਾਂ ਨੂੰ ਇਨਸਾਫ਼ ਨਹੀਂ ਮਿਲਿਆ ਉਹਨਾਂ ਦੇ ਬੱਚੇ ਕੌਣ ਲੈ ਗਿਆ ਬੱਚੇ ਕਿੱਥੇ ਕਈ ਹਜ਼ਾਰ ਸਿੱਖ ਮਰ ਗਿਆ ਕੋਈ ਕਹਿੰਦਾ 10 ਮਰ ਗਿਆ ਗੋਲਡਨ ਟੈਂਪਲ 'ਚ ਜਿਹੜਾ ਹਮਲਾ ਹੋਇਆ ਕੋਈ 15 ਕਹਿੰਦਾ ਕੋਈ 20 ਕਹਿੰਦਾ ਉਸ ਤੋਂ ਬਾਅਦ ਵੀ 1984 ਤੋਂ ਬਾਅਦ ਕਿਤਨੀ ਲੰਬੀ ਮੇ ਬੀ 1,60,000 ਉਹ ਜਿਨ੍ਹਾਂ ਦੇ ਬੰਦੇ ਗੁਮੋਏ ਹੋਏ ਨੇ ਉੱਥੇ ਜਾ ਕੇ ਅਕਾਲ ਤਖ਼ਤ 'ਤੇ ਆਪਣਾ ਗੁੱਸਾ ਕੱਢਦੇ ਨੇ ਰੋਸ ਕੱਢਦੇ ਨੇ ਅਤੇ ਗੁੱਸੇ ਵਿੱਚ ਖਾਲਿਸਤਾਨ ਵੀ ਕਹਿੰਦੇ ਨੇ ਅਤੇ ਮੈਨੂੰ ਨਹੀਂ ਸਮਝ ਆਉਂਦੀ ਵੀ ਇਹ ਤਾਂ ਹੀ ਨਿਪਟੇਗਾ ਜੇ ਕੋਈ ਕੇਂਦਰ ਕਰੇਗਾ ਹੁਣ ਇਹਨਾਂ ਨੇ ਇੱਕ ਮੰਗ ਰੱਖੀ ਹੈ ਵੀ ਫੌਜੀਆਂ ਨੂੰ ਪੈਨਸ਼ਨ ਦਿਓ ਯਾਨੀ ਫੌਜੀਆਂ ਨੂੰ ਜਿਨ੍ਹਾਂ ਨੇ ਮਾਰਿਆ ਜਿਨ੍ਹਾਂ ਨੇ ਹਮਲਾ ਕੀਤਾ ਉਹ ਤੁਹਾਨੂੰ ਪੈਨਸ਼ਨ ਦੇਣ ਉਹਨਾਂ ਤੋਂ ਕਿਉਂ ਮੰਨਦੇ ਹੋ ਐਸ ਜੀ ਪੀ ਸੀ ਕਿਉਂ ਨਾ ਹੁਣ ਤੱਕ ਉਹਨਾਂ ਦੀਆਂ ਪੈਨਸ਼ਨਾਂ ਲਾ ਦਿੰਦੀ ਉਹਨਾਂ ਦੀ ਪੂਰੀ ਤਨਖਾਹ ਲਾ ਦਿੰਦੀ ਲੇਕਿਨ ਕਿਉਂਕਿ ਅਸੀਂ ਕਹਿ ਦਿਆਂਗੇ ਜੀ ਅਸੀਂ ਉਹਨਾਂ ਨੂੰ ਮਦਦ ਦਿੱਤੀ ਇਹ ਦਿੱਤੀ ਉਹਨਾਂ ਦੀ ਪੈਨਸ਼ਨਾਂ ਉੱਦਣ ਹੀ ਐਸ ਜੀ ਬੀ ਸੀ ਨੂੰ ਲਾ ਦੇਣੀਆਂ ਚਾਹੀਦੀਆਂ ਸੀ ਲੇਕਿਨ ਕਿਉਂਕਿ ਜਦੋਂ ਸਾਡੀ ਸੁਰ ਕੇਂਦਰ ਨਾਲ ਰਲਦੀ ਹੈ ਤੇ ਅਸੀਂ ਇਹੋ ਜਿਹੇ ਕੰਮ ਨਹੀਂ ਕਰਦੇ ਇੱਕ ਮਿੰਟ ਮੈਂ ਤੋਂ ਕਲੈਰੀਫਿਕੇਸ਼ਨ ਲੈ ਲਿਆ ਜੀ ਪਹਿਲੀ ਗੱਲ ਤਾਂ ਹੁਣ ਕਾਂਗਰਸ ਦੀ ਸਰਕਾਰ ਨਹੀਂ ਸਰਕਾਰ ਬਦਲੀ ਹੋਈ ਹੈ ਉਹਨਾਂ ਤੋਂ ਡਿਮਾਂਡ ਕਰ ਰਹੇ ਹਾਂ ਇੱਕ ਗੱਲ ਦੂਜੀ ਮੈਂ ਬੇਨਤੀ ਕਰਦੇ ਹਾਂ ਇਹਨਾਂ ਨੂੰ ਚੰਚਲ ਮਨੋਹਰ ਸਿੰਘ ਜੀ ਨੂੰ ਉਹਨਾਂ ਨੂੰ ਉਸ ਵੇਲੇ ਵੀ ਮੁਆਵਜ਼ਾ ਦਿੱਤਾ ਉਦੋਂ ਬਾਅਦ 'ਚ ਸੈਂਟਰ ਗੌਰਮੈਂਟ ਨੇ ਵੀ ਮੁਆਵਜ਼ਾ ਦਿੱਤਾ ਔਰ ਐਸ ਜੀ ਪੀ ਸੀ ਪੱਕੀ ਪੈਨਸ਼ਨ ਦੇ ਰਹੀ ਹੈ ਹੈਸੀਅਤ ਮੁਤਾਬਕ ਜਿੰਨੀ ਉਹਨਾਂ ਦੀ ਬਣਦੀ ਹੈ ਉਹ ਨਹੀਂ ਦੇ ਰਹੀ ਪਰ ਹੈਸੀਅਤ ਮੁਤਾਬਕ ਜਿੰਨੀ ਪੈਨਸ਼ਨ ਦੇ ਸਕਦੀ ਹੈ ਜੋ ਐਸ ਜੀ ਪੀ ਸੀ ਨੇ ਡਿਸਾਈਡ ਕੀਤਾ ਉਹ ਦਿੱਤੀ ਹੋਈ ਹੈ ਇਸ ਕਰਕੇ ਚੰਗੀਆਂ ਪੋਜ਼ਿਟਿਵ ਗੱਲਾਂ ਇਹਨਾਂ ਕੋਲ ਨਹੀਂ ਹੋ ਸਕਦੀਆਂ ਕਰਨੀ ਹੀ ਨਹੀਂ ਸਕਦੀਆਂ ਕਿਉਂਕਿ ਪੋਜ਼ਿਟਿਵ ਗੱਲਾਂ ਕਿਉਂ ਨਾ ਦੇ ਐਸ ਜੀ ਪੀ ਸੀ ਨੇ ਖਰਚੇ ਕਰਦੀ ਹੈ ਆਫਟਰ ਮਤਲਬ ਇਲੈਕਸ਼ਨਾਂ ਚ ਕੁਝ ਨਹੀਂ ਆ ਕੁਝ ਨਹੀਂ ਮੈਂ ਤੁਹਾਨੂੰ ਇੱਕ ਹੋਰ ਦੱਸਿਆ ਇੱਕ ਮਿੰਟ ਚੈਂਚਲ ਮਨੋਹਰ ਸਿੰਘ ਜੀ ਹਰੇਕ ਪਰਿਵਾਰ ਚੋਂ ਇੱਕ ਬੰਦੇ ਨੂੰ ਨੌਕਰੀ ਤੱਕ ਦਿੱਤੀ ਹੋਈ ਹੈ ਠੀਕ ਹੈ ਤੁਸੀਂ ਪਤਾ ਕਰ ਲਿਆ ਕਰੋ ਗੱਲ ਕਰੋ ਪੋਜ਼ਿਟਿਵ ਚੀਜ਼ ਤੁਸੀਂ ਪਤਾ ਨਹੀਂ ਕਰਨੀ ਲਾਸਟ ਮਿੰਟ ਤੁਹਾਡੇ ਚਾਹੀਦੇ ਫਟਾਫਟ ਦਿਓ ਜੀ ਜੀ ਤੁਹਾਡੀ ਹੁਣ ਡਿਮਾਂਡਸ ਕੀ ਹੈ ਸਾਡੀ ਡਿਮਾਂਡ ਅਲਟੀਮੇਟ ਡਿਮਾਂਡ ਹੈ ਇੰਡੀਪੈਂਡੈਂਸ ਆਜ਼ਾਦੀ ਇੰਡੀਪੈਂਡੈਂਸ ਡਾਟ ਲੋ ਮੈਂ ਚਰਚਾ ਸਮਾਪਤ ਕਰ ਰਿਹਾ ਹਾਂਜੀ ਤੁਸੀਂ ਹੁਣ ਕਿਹੜੀ ਡਿਮਾਂਡ ਨਾਲ ਖੜੇ ਹੋ ਅਸੀਂ ਮੈਂ ਕਹਿੰਦਾ ਮੋਦੀ ਸਾਹਿਬ ਨੇ ਨਾਗਾਸ ਦੇ ਨਾਲ ਇੱਕ ਮਿਲੀਟੈਂਟ ਆਰਗੇਨਾਈਜੇਸ਼ਨ ਜਿਹੜੇ ਆਪਣੀ ਆਜ਼ਾਦੀ ਦੀ ਡਿਮਾਂਡ ਕਰਦੇ ਆ ਉਹਨਾਂ ਨਾਲ ਇੱਕ ਐਗਰੀਮੈਂਟ ਸਾਈਨ MOU ਸਾਈਨ ਕੀਤਾ ਉਹਦੇ ਹਲੇ ਕੰਟੈਂਟ ਉਹਨਾਂ ਨੇ ਪਬਲਿਕ ਨੂੰ ਨਹੀਂ ਕੀਤੇ
ਕੀ ਉਹਦੇ ਕੰਟੈਂਟ 'ਚ ਆ, ਕਿੰਨਾ ਕੁ ਮੋਦੀ ਨੇ ਕੰਸੀਡ ਕੀਤਾ, ਕਿੰਨਾ ਕੁ ਨਹੀਂ ਕੀਤਾ, ਆਈ ਡੋਂਟ ਨੋ ਬਡੀ ਨੋਜ਼ ਦੈਟ ਦੈਟ ਹੈਜ਼ ਨੋਟ ਕਮ ਇਨ ਦੀ ਪਬਲਿਕ ਡੋਮੇਨ। ਟਰੰਪ ਸਾਹਿਬ ਤਾਲਿਬਾਨ ਦੇ ਨਾਲ ਗੱਲ ਕਰ ਰਹੇ ਆ, ਪ੍ਰੈਜੀਡੈਂਟ ਆਫ ਅਮੈਰੀਕਾ ਵਿਚ ਇਜ਼ ਅ ਮਿਲੀਟੈਂਟ ਔਰਗੇਨਾਈਜੇਸ਼ਨ, ਤਾਂ ਸਿੱਖ ਜਿਹੜੇ ਮਿਲੀਟੈਂਟ ਆ ਉਹਨਾਂ ਨਾਲ ਕਿਉਂ ਨਹੀਂ ਗੱਲ ਕੀਤੀ ਜਾ ਸਕਦੀ? ਬੈਠੋ ਅਕਰੋਸ ਦੀ ਟੇਬਲ, ਉਹਨਾਂ ਨੂੰ ਪੁੱਛੋ ਤੁਹਾਡੀ ਦੁੱਖ ਦਰਦ ਤਕਲੀਫ ਕੀ ਆ, ਡਾਇਲੋਗ। ਹਾਂ, ਮੈਂ ਇੱਕ ਲਫ਼ਜ਼ ਯੂਜ਼ ਕਰਨ ਲੱਗ ਗਿਆ, ਬਹੁਤ ਸਾਰੇ ਸਿੱਖ ਜਿਨ੍ਹਾਂ ਦੇ ਪਰਿਵਾਰ ਦੇ ਜੀਅ ਮਾਰੇ ਗਏ ਆ, ਨਿਰਦੋਸ਼ ਮਾਰੇ ਗਏ ਆ, ਉਹਨਾਂ ਜਿਉਂਦਿਆਂ 'ਚ ਨਾ ਮਰਿਆਂ 'ਚ, ਮਾਫ਼ ਕਰਨਾ ਇਹ ਈਡੀਅਮ ਬਹੁਤ ਹੀ ਅਪਰੋਪਰੀਏਟ ਔਰ ਬੜਾ ਦੁਖਦਾਈ ਆ, ਨਾ ਮਰਿਆਂ 'ਚ ਨਾ ਜਿਉਂਦਿਆਂ 'ਚ। ਕਈਆਂ ਮਾਵਾਂ ਨੂੰ ਇਹੀ ਨਹੀਂ ਪਤਾ ਸਾਡੇ ਪੁੱਤ ਮਰੇ ਵੀ ਆ ਜਾਂ ਨਹੀਂ ਮਰੇ ਵੇ, ਉਹਨਾਂ ਨੂੰ ਹੁਣ ਵੀ ਖੁਆਬ ਆਉਂਦੇ ਆ, ਸੁਪਨੇ ਆਉਂਦੇ ਆ, ਭੁਲੇਖੇ ਪੈਂਦੇ ਆ ਵੀ ਉਹ ਮੇਰੇ ਪੁੱਤ ਵਰਗਾ ਤੁਰਿਆ ਜਾਂਦਾ ਸੀ। ਆ ਆਵਾਜ਼ ਐਂ ਲੱਗਦੀ ਹੈ ਜਿਵੇਂ ਮੇਰੇ ਹਸਬੈਂਡ ਦੀ। ਸਾਡੇ ਕੋਲ ਕੋਈ ਸੂਚੀ ਨਹੀਂ ਹੈਗੀ? ਸਾਡੇ ਕੋਲ ਸੂਚੀਆਂ ਹੈਗੀਆਂ ਵੀ ਆ, ਜਿਹੜੀਆਂ ਹੈਗੀਆਂ ਵੀ ਆ ਉਹਨਾਂ ਦੀਆਂ ਵੀ ਕੁੱਖਾਂ ਜਿਹੜੀਆਂ ਅੱਜ ਰੋਂਦੀਆਂ। ਆਹ ਜਿਹੜੇ ਇੱਥੇ ਬੀਬੀਆਂ, ਮੈਂ ਤੁਹਾਡੀ ਆ ਤਸਵੀਰ 'ਚ ਦੇਖ ਰਿਹਾ, ਬੀਬੀਆਂ ਉੱਥੇ ਕਾਹਦਾ ਨਾਰੇ ਲਾ ਰਹੀਆਂ? ਇਹ ਨਾਰੇ ਨਹੀਂ ਲਾ ਰਹੀਆਂ, ਇਹ ਪੁਕਾਰ ਕਰ ਰਹੀਆਂ ਗੁਰੂ ਨੂੰ ਕਿ ਹੇ ਮਹਾਰਾਜ ਸੱਚੇ ਪਾਤਸ਼ਾਹ, ਸਾਡੇ ਨਾਲ ਬੇਇਨਸਾਫੀ ਹੋਈ ਆ, ਇਸ ਧਰਤੀ 'ਤੇ ਹੋਈ ਆ, ਸਾਡੇ ਜੀ ਜਾਂਦੇ ਰਹੇ ਕਰਦੇ ਔਰ ਉਹ ਅਨਿਆਈ ਮੌਤ ਜਾਂਦੇ ਗਏ। ਮਤਲਬ ਤੁਸੀਂ ਇਮੈਜਿਨ ਕਰੋ, ਜਿਸ ਮਾਂ ਨੇ ਆਪਣਾ ਪੁੱਤ ਖੋਲਿਆ, ਜਿਸ ਭੈਣ ਨੇ ਆਪਣਾ ਭਰਾ ਖੋਲਿਆ, ਜਿਸ ਔਰਤ ਨੇ ਆਪਣਾ ਪਤੀ ਖੋਲਿਆ, ਉਹ ਵਿਚਾਰੀ ਨਾ ਜਿਉਂਦਿਆਂ 'ਚ ਨਾ ਮਰਿਆਂ 'ਚ। ਚਲੋ, ਉਹ ਸੰਸਕਾਰ ਨਹੀਂ ਕੀਤੇ ਉਹਨਾਂ ਦੇ, ਇਹ ਇੰਨੀ ਕਰੂਲ ਮਤਲਬ ਸਰਕਾਰ ਆ, ਉਸਨਾਂ ਦੇ ਸੰਸਕਾਰ ਨਹੀਂ ਕੀਤੇ, ਬੋਡੀਜ਼ ਨਹੀਂ ਉਹਨਾਂ ਨੂੰ ਦਿੱਤੀਆਂ ਵਾਪਸ। ਬਹੁਤ ਦੁਖਦਾਈ ਹੈ ਜਿਹੜੀਆਂ ਗੱਲਾਂ ਤੁਸੀਂ ਕਹਿ ਰਹੇ ਹੋ ਡਾਕਟਰ ਲੋ, ਬਹੁਤ ਦੁਖਦਾਈ ਹੈ। ਤੁਹਾਡਾ ਬਹੁਤ ਧੰਨਵਾਦ ਚੰਚਲ ਮਨੋਹਰ ਸਿੰਘ, ਤੁਹਾਡਾ ਬਹੁਤ ਧੰਨਵਾਦ ਚੰਜੀ ਬਰਾੜ, ਤੁਹਾਡਾ ਬਹੁਤ ਧੰਨਵਾਦ ਖੁਸ਼ਪਾਲ ਸਿੰਘ ਮਾਨ, ਤੁਹਾਡਾ ਬਹੁਤ ਧੰਨਵਾਦ। ਅਸੀਂ ਸਵਾਲ ਇੱਕੋ ਪੁੱਛਿਆ ਸੀਗਾ ਕਿ ਨਾਰਿਆਂ ਅਤੇ ਤਲਵਾਰਾਂ ਨਾਲ ਕੀ ਮਿਲੇਗਾ? ਢਿੱਲੋਂ ਸਾਹਿਬ ਕਹਿੰਦੇ ਆ ਕਿ ਜੈਕਾਰੇ ਕਹੋ ਅਤੇ ਤਲਵਾਰਾਂ ਨੂੰ ਕਿਰਪਾਨਾ ਕਹੋ। ਇਹ ਫੈਸਲਾ ਤੁਸੀਂ ਕਰਨਾ ਕਿਸ ਨੂੰ ਕੀ ਕਹਿਣਾ ਹੈਗਾ, ਪਰ ਸਵਾਲ ਇਹ ਹੈਗਾ ਜਦੋਂ ਸਿਆਸਤ ਇਹ ਫੈਸਲਾ ਕਰੇਗੀ ਕਿ ਅਸੀਂ ਕੇਂਦਰ ਕੋਲ ਜਾ ਕੇ ਮੰਗ ਕੀ ਕਰਨੀ ਹੈਗੀ ਆ, ਫਿਰ ਇਨਸਾਫ ਮਿਲੇਗਾ ਜ਼ਰੂਰ। ਪਰ ਇਨਸਾਫ ਕਦੋਂ ਮਿਲੇਗਾ? 3.5 ਦਹਾਕੇ ਬੀਤਣ ਦੇ ਬਾਵਜੂਦ ਵੀ ਇਨਸਾਫ ਨਹੀਂ ਮਿਲਦਾ ਪਿਆ ਹੈਗਾ। ਜਿਹੜੇ ਇਸ ਮੰਚ 'ਤੇ ਗੱਲਾਂ ਹੋਈਆਂ, ਆਪਸ ਵਿੱਚ ਥੋੜ੍ਹੀ ਜਿਹੀ ਤਲਖੀ ਵੀ ਹੋਈ ਹੈ, ਟਕਰਾਅ ਵੀ ਹੋਇਆ, ਇਹ ਜੇ ਹੋਇਆ ਤਾਂ ਵਿਚਾਰਾਂ ਦਾ ਟਕਰਾਅ ਹੈਗਾ। ਇਹ ਵਿਚਾਰਾਂ ਦੇ ਟਕਰਾਅ ਦੇ ਉੱਪਰੋਂ ਉੱਠ ਕੇ ਵਿਚਾਰ ਜੇ ਸਾਂਝੇ ਹੋ ਜਾਣ ਤਾਂ ਸ਼ਾਇਦ ਇਨਸਾਫ ਲਈ ਕੁਝ ਕਦਮ ਅੱਗੇ ਵਧਿਆ ਜਾ ਸਕਦਾ ਹੈਗਾ। ਕੇਂਦਰ 'ਤੇ ਦਬਾਅ ਵਧਾਇਆ ਜਾ ਸਕਦਾ ਹੈਗਾ ਜੇ ਕੌਮ ਇੱਕਜੁੱਟ ਹੋਵੇ, ਜੇ ਕੌਮ ਦੀ ਲੀਡਰਸ਼ਿਪ ਇੱਕਜੁੱਟ ਹੋਵੇ, ਜਿਹੜੇ ਆਪਣੇ ਸਿਆਸੀ ਮੁਫਾਦਾਂ ਨੂੰ ਪਾਸੇ ਰੱਖ ਕੇ, ਨਿੱਜੀ ਹਿੱਤਾਂ ਨੂੰ ਪਾਸੇ ਰੱਖ ਕੇ ਕੌਮ ਦੇ ਲਈ ਆਵਾਜ਼ ਚੁੱਕਣ, ਤਾਂ ਸ਼ਾਇਦ ਇਨਸਾਫ ਮਿਲੇਗਾ। ਇਹ ਇੱਥੇ ਮੰਚ 'ਤੇ ਇਹ ਗੱਲ ਵੀ ਹੋਈ ਹੈ ਕਿ ਇਨਸਾਫ ਕੌਣ ਮੰਗਦਾ ਪਿਆ ਹੈਗਾ, ਅਤੇ ਹੁਣ ਇਸ ਮੰਚ ਨੇ ਇਹ ਗੱਲ ਵੀ ਕਹਿ ਦਿੱਤੀ ਕਿ ਇਨਸਾਫ ਉਹ ਮੰਗਦੇ ਜਿਹੜੇ ਤਸਵੀਰਾਂ ਵਿੱਚ ਦੇਖਦੇ ਪਏ ਹੋ ਤੁਸੀਂ, ਜਿਹੜੀ ਬੀਬੀਆਂ ਦੇਖਦੇ ਪਏ ਹੋ, ਜਿਹੜੇ ਤੁਸੀਂ ਨੌਜਵਾਨ ਦੇਖਦੇ ਪਏ ਹੋ, ਜਿਹੜੇ ਬੱਚੇ ਦੇਖਦੇ ਪਏ ਹੋ, ਉਹ ਇਨਸਾਫ ਮੰਗਦੇ ਪਏ। ਇਨਸਾਫ ਤਾਂ ਕੌਮ ਨੂੰ ਚਾਹੀਦਾ, ਜੇ 3.5 ਦਹਾਕੇ ਬਾਅਦ ਇਨਸਾਫ ਨਹੀਂ ਮਿਲ ਰਿਹਾ, ਦਸਤਾਵੇਜ਼ ਜਿਹੜੇ ਡੀਕਲਾਸੀਫਾਈ ਨਹੀਂ ਹੋ ਰਹੇ, ਕਿ ਜਿਹੜੇ ਸਿੱਖ ਰੈਫਰੈਂਸ ਲਾਇਬ੍ਰੇਰੀ ਦੇ ਦਸਤਾਵੇਜ਼ ਵਾਪਸ ਨਹੀਂ ਮਿਲ ਰਹੇ, ਕਿ ਜਿਨ੍ਹਾਂ ਨੇ ਉਦੋਂ ਫੌਜ ਛੱਡੀ ਸੀ ਉਹਨਾਂ ਨੂੰ ਪੈਨਸ਼ਨ ਨਹੀਂ ਮਿਲ ਰਹੀ ਹੈਗੀ ਕਿ, ਅਤੇ ਬਹੁਤ ਸਾਰੇ ਇਹੋ ਜਿਹੇ ਸਵਾਲ ਹੈਗੇ ਆ ਜਿਹੜੇ 35 ਸਾਲ ਬਾਅਦ ਵੀ ਜਿਉਂਦੇ ਹੈਗੇ ਆ। ਜੇ ਸਵਾਲ ਜਿਉਂਦੇ ਹੈਗੇ ਆ ਤਾਂ ਜਵਾਬ ਉਹਨਾਂ ਦਾ ਚਾਹੀਦਾ ਹੈਗਾ। ਜੇ ਸਾਡੀ ਅਗਲੀ ਪੀੜ੍ਹੀ ਨੂੰ ਇਸ ਇਤਿਹਾਸ ਬਾਰੇ, ਇਸ ਘੱਲੂਘਾਰੇ ਬਾਰੇ ਨਹੀਂ ਅਸੀਂ ਦੱਸਾਂਗੇ, ਤਾਂ ਸ਼ਾਇਦ ਅਸੀਂ ਵੀ ਸਭ ਤੋਂ ਵੱਡੇ ਗੁਨਾਹਗਾਰ ਹੋਵਾਂਗੇ। ਬਹੁਤ ਧੰਨਵਾਦ।